मैं तुहाडा वीर डॉक्टर हरीश मल्होत्रा अज फिर तुहाडे लई हफ्तावारी प्रोग्राम सोच दा सफर लैके हाजिर हाँ। जिस तरह तुहानू पता है कि मैं अपनी किताब बातां बलैत दियां विचों पहला एक लेख पढ़दा, फिर उस तों बाद टैलीफोन राही तुहाडे नाल उहनां नुक्तियां ते संवाद चुनण दी कोशिश करदा जो मैं उस लेख विच उठाए हुंदे हन, जाण के जो नुक्ते मैं उस लेख विच नहीं उठाए हुंदे। अज दा दिन जिहड़ा बड़ा महत्वपूर्ण दिन हैगा, 23 मार्च का दिन है, 23 मार्च 2021। अज दे दिन शहीद भगत सिंह, सुखदेव ते राजगुरु नूं फांसी दित्ती गई सी। इन्हां साडे महान योधिआं करके असीं आजादी जिहड़ी सीगी हासिल कीती है, ते होर भी बहुत सारे जिहड़े साडे संग्रामी होए है, जिहड़े साडे महान योधे होए उहनां करके सानूं आजादी मिली है। पर देखण वाली गल इह है वी कि उस आजादी दे सुपने पूरे हुए है जिहड़े उन्होंने साडे शहीदां ने लै सीगे। उस उम्र दे विच जदों कि बहुत सारे यंग सी, 21, 22, 23, यानी कि यह कोई उम्र नहीं होंदी है, 25 साल तो थले छोटे सीगे, वह गभरू सी। तो अज के गभरू की कर रहे हैं यह भी सानू सोचण दी गल हैगी आ। जिहड़ी बराबरता की गल उन्होंने की सी कि वह साडे समाज विच है, जिहड़ी डिस्क्रिमिनेशन की गल उन्होंने की सी, जो औरतों नाल डिस्क्रिमिनेशन होंदी है, जो कास्ट बेस से यानी कि डिस्क्रिमिनेशन होंदी है, कि अज के समाज में वो साढ़े सामने है। तो जो यानी कि आ पिछे जै दो जड़िया लड़कियां भैन सगिया जिन्हों का एक सरपंच के मुंडे ने जरा कतल कर दिता है गोलियां मार के, पेल उन्होंने जबरदस्ती करने की कोशिश की, असी कितने खड़े हाँ। ये कुछ गल् जगियाँ जोड़ा मैं अज लेख भी लेके आया है, उस लेख के आप गल भी करा। तो जो यानी कि ड्रग कल्चर उत्थे चल रहा है वो बारे भी यानी कि अच्छ गल करनी है। तो मेरा जो लेख हैगा वह ना ही हैगा पंजाबी गभरू, नशे दे पंजाबी गभरू। तो उस लेख तो पढ़ना मैं यानी कि टैलीफोन नंबर भी तुम्हें दसदा जावा कि जो सा टैलीफोन नंबर है वो फ्री नंबर है 08000 886 404 08000 886 404। तो इस लेख में पढ़ने लिए 3-4 मिनट जानकारी लगनगे, तो उस तो बाद जो है तुम टैलीफोन के कॉल के राही जल्दा थोड़ा हमने की जड़िया इस लेख में भी जड़िया आवारूँगा उन्होंने बारे आप संवाद रचाने की कोशिश करा। तो पता है कि साड़िया जड़िया कॉल्स है वो 6 कॉल्स तक असी उन्होंने लै सकते हैं, तो तुम हूँ तो ही बेशक टैलीफोन कॉल करके अपनी कॉल में जोड़ा है वो रिजर्व करा सकते हैं। नशे अते पंजाबी गभरू, सो खाना खुशी कुआर, जित खाधे मन पीड़िए तन में चले विकार। श्री गुरु नानक देव जी का यह कथन सानू स्पष्ट सुनेहा दिंदा है कि जिस चीज़ नू खाण नाल मन दुखी हुंदा है ते शरीर दूषित हुंदा है वह खाना ठीक नहीं। असी बहुते पंजाबी गुरु जी के श्रद्धालु हाँ अते उन्हां दा नाम भी असी बड़े माण नाल लैंदे हाँ, पर साड़ी कहनी अते करनी विच फर्क है। जब मैं 1972 में हिंदुस्तान तो इंग्लैंड आया सी, तां उस वेले पंजाब विच कोई कोई अमली पिंडा विच हुंदा सी, वो अमली डोडे अफीम का सेवन करया करदे सन, शराब की वरतों भी हुंदी सी। बड़े थोड़े लोग इहो जिहे सन जिन्हां दा शराब तो बिना जीना मुश्किल हुंदा सी। अमीरां दे कुछ साऊ पुत कालजां विच LSD अते नशियां दीआं सरिंजां दे शकीन सन। पंजाबी लोग जरदा बड़ा घट खांदे सन अते ये काम ज़्यादातर बिहार तो आए मजदूर करते सन, पर हुण हालात बदल गए हैं। जो किसी सुनने ते देखने हुण पंजाब विच मिल रहे हैं उन्हां नाल दिल कंब जांदा है। मैं जान के हैरान होया कि एक अमली काका जी ने अमल पूरा कर ले घर के पतीले ते परातां तक बीज दित्तियां। इस तों ज़्यादा होर भी हैरानी इस गल की होई कि नशे वेचण दा काम हुण लड़कियां भी कर रही हैं। हुण नशियां दे ढंग भी बदल गए हैं, नशेई अमली काके काकियां किरली दियां पुरशां नूं सिगरटां विच पा के सुट्टे लाउंदे हन। खंघ दी दवाई अते शू पॉलिश नूं नशे लई वरत्या जांदा है अते होर भी पता नहीं की कुछ ये अमली गभरू मटियारा करदे हन जिहदे नाल अपने आप नूं खमारी विच रख सकन। कई अमलियां ने अमल दा कोड ना सब्जी रख्या है। किसी भी मुल्क की तरक्की अते उजले भविख लई गभरू अते मटियारां रीढ़ दी हड्डी वाला काम करदे हन। इस उम्र में जोश हुंदा है अते कुछ कर सकन दी समर्था भी। नवे नवे सुपने सिरजे जांदे हन, उन्हां सुपनियां नूं अमली जामा पहनाउण लई सिर तोड़ यतन कीते जांदे हन अते युग पलटाऊ क्रांति दीआं स्कीमां गुंदियां जांदियां हन।
जिस मुल्क के नौजवानों को नशे ने खोखलिया करता हो मुल्क कदे भी तरक्की नहीं कर सकता। गुरु जी का कथन है, काम क्रोध काया को गाले जैसे कंचन सुहागा टाले। मैं समझा कि काया नू नशे भी गाल देंदे हन, नशे दिमाग नू भी बर्बाद कर देंदे हन। जब नशा सेवन करके सानू अपनी ही सुरत नहीं तो फिर असी परिवार के मुल्क बारे की सोचना। जिथे दिमाग के शरीर का झुग्गा चौड़ हो जाता है उत्थे परिवार की हालत भी तरसयोग हो जाती है। कित्थे तां घर दा गभरू पुत घर के सैकड़े कामों की जिम्मेवारी चुकी फिरता है, अते कित्थे वह शरीरक अते मानसिक तौर पर बीमार होकर घरदियां ते बोझ बन जाता है। मासूम भैणां भरावां ते मापिआं की डंगोरी बन की बजाए वह उन्हां दा ही शोषण कर लग जाता है। यह बड़ी तरसमई हालत हुंदी है। मैनूं याद है मेरे गुआंढ रहिंदा रिटायर्ड होया सूबेदार अफीम खाण लग पिया सी। महीने बाद मिलदी पेंशन जब खत्म हो जानी तो अपनी घरवाली नूं पैसों लई तंग करन लग पैंदा। घर दीआं चीज़ां जां तां बेच दिंदा जां खूह विच सुट्टण दा डरावा दिंदा। एक बार गर्मियों के दिनों में टेबल फैन चुक लिया, उहदी घरवाली मिंतां तरले करे। सूबेदार ने पखा खूह दी मौण ते रख लिया अते घरवाली नूं कहण लग पिया, 20 रुपये देनी आ जां पखा जावे खूह विच। मैं ते मेरे नाल दे मुंडे ये तमाशा अद्धा घंटा देखते रहे। अखीर वह 20 रुपये लैके हटिया। उस करमा मारी की वह कुटमार भी करता अते पेकिया तो पैसे लाने लई उन्हूं मजबूर भी करता। छोटे छोटे बच्चे बिलकदे अते घर नूं गरीबी ने जकड़ लिया। घर के रोज़ रोज़ के कलेश ने उन्हूं बीमार करता अते वह चल वसी। कुछ ही सालों बाद सूबेदार का भी भोग पै गया। बच्चे माँ प्यो तो न्यासरे जिंदगी नाल घुण लगे। एक रसदा हसदा घर खखड़िया होकर रह गया। यह दास्तान एक अमली परिवार की नहीं है, यह जहा हाल बहुते अमली परिवारों का होंदा है। बच्चे रुल जाते हैं, अमली नूं घातक बीमारी लग जाती है, कलेश नाल बिन्नी हुई घरवाली कोई नामराद बीमारी लवा बैठती है, घर के पैसे की तोड़ रेंदी खुंदी कसर भी पूरी करती है। पंजाब विच वध रहे इस अमली सभ्याचार के कई कारण हैं। उपरों पेतरी नज़रे देखिया इउं लगता कि बिहारी मजदूरों के होर कामियां दे पंजाब आउण करके ये अमली सभ्याचार वध्या है। ये सच्चाई है कि पंजाबों बाहरले कामे अपनियां चंगियां माड़ियां आदतां अपने नाल लैके आए हैं अते उन्हां दा प्रभाव पैणा कुदरती भी है। पर थोड़ी जी होर घोख कीतिआं पता लगता है कि गभरू मुटियारां अपने भविख बारे फिक्रमंद हन। विद्यक ढांचा अमीर अते सरदे पुजदे लोकां दा होकर रह गया है। थां थां अंग्रेजी तर्ज वाले गैर सरकारी स्कूलों का बोलबाला है। इन्हां स्कूलों में बच्चों नूं चंगी पढ़ाई लई भेजना एक रुतबे वाली गल भी बन गई है। सरकारी स्कूलों में हुण सिर्फ गरीबां दे बच्चे पढ़ते हैं। जो पढ़ाई इन्हां सरकारी स्कूलों में हुंदी है उहदा अंदाजा इस गल तों ही लाया जा सकदा है कि जब 2005 दीआं गर्मियां नूं मैं अपने पिंड दा 10+2 स्कूल देखण गया तां पिंड दे ही मुख अध्यापक ने सरपंच दे सामने मन्निया कि 10वीं दे विद्यार्थियों नूं 100 तक भी गिणना नहीं आउंदा। स्कूलों निकल के ये गरीब बच्चे किहड़ा काम करनगे, इहदा अंदाजा सौखियां ही लाया जा सकदा। हीनता अते हथीं काम करन दी बेकदरी इन्हां अध वाटे पहुँचे पढ़ाकुआं नूं बईआं अते बिहारी मजदूरों बराबर मजदूरी करन तों भी होड़दी है। विलैती पैसों की चमक तमक अते खाड़ी मुल्कां तों कमाए पैसों की टौर भी इन्हां नूं होर निराश करती है। यह निराशा इन्हां नूं गम भुलाउण लई नशियां वल प्रेरित करती है। इसे निराशा दी ही यह देण है कि घर दीआं सुआणियां इस जहम का इलाज बाबियां साधां दे ढहे चढ़ के लभण की कोशिश करदियां हन कि उन्हां दे सुखां लद्दे काके नशियां तों वापस परतौण। शायद ये भी एक कारण है कि पंजाब दे 12,000 पिंडां विच साधां बाबियां दे डेरियां दी हुण चढ़त है। निराश होईआं धीआं भैणां मावां दा ये बोक बाबे शरीरक मानसिक अते आर्थिक शोषण करदे हन। नपुंसक अते बेगैरत सरकारां ये तमाशा देखदियां रहिंदियां हन। बेशर्मी की इंतहा तां इत्थों तक है कि इन्हां बाबियां नूं अपने वोटां लई इह सियासतदान वोट बैंक वजों वरतदे हन। इसे करके ही राज करन वालियां पार्टियां कदे कोई सार्थक कदम नहीं चुकिया जिस नाल इस सारी बीमारी नूं मुढ़ों सुढ़ों वढ़िया जा सके। जेकर पढ़ाई नूं तर्कशीलता दीआं लीहां ते चला के व्यापारियों तों बचाया जा सके तां फिर गैर सरकारी व्यापारी स्कूलों की की लोड़ है। सरकारी स्कूलों के अध्यापकों नूं इस योग बनाया जा सके बच्चों नूं ट्यूशन सभ्याचार की लोड़ ना रहे। नौजवानों नूं निराशा उस वेले भी हुंदी है जद उह देखदे हन कि कुछ विलैतीए 40-50 लाख रुपया ला के 2-2, 3-3 मंजिलां आलीशान इमारतां खड़ियां करके आप वापस फिर विलैत चले जाते हैं। विलैतियां की यह होमे गभरुआं नूं सोचण लई मजबूर करती है कि विलैत विच बेशुमार पैसा है।
ਜਿਹੜਾ ਇਹੋ ਜਿਹੀਆਂ ਕੋਠੀਆਂ ਬਣਾਉਣ ਲਈ ਵੀ ਅਜਾਈਂ ਵਰਤਿਆ ਜਾ ਸਕਦਾ ਹੈ। ਗੱਭਰੂ ਪੜ੍ਹਾਈ ਅੱਧ ਬਟੇ ਛੱਡ ਏਜੰਟਾਂ ਦੇ ਚੱਕਰ ਲਾਉਣ ਲੱਗ ਪੈਂਦੇ ਹਨ ਕਿ ਅਸੀਂ ਵੀ ਬਾਹਰਲੇ ਮੁਲਕ ਵਿੱਚ ਜਾ ਕੇ ਆਪਣਾ ਜੀਵਨ ਸਵਾਰ ਲਈਏ। ਕਈ ਵਿਲੈਤੀਆਂ ਨੇ ਮਟੀਆਂ ਅਤੇ ਡੇਰੇ ਬਣਾਉਣ ਵਿੱਚ ਬੜੀ ਮਦਦ ਕੀਤੀ ਹੈ, ਪਰ ਕਿਸੇ ਵਿੱਦਿਅਕ ਅਦਾਰੇ ਨੂੰ ਸੁਧਾਰਨ ਵਿੱਚ ਦੁਆਨੀ ਤੱਕ ਨਹੀਂ ਦਿੱਤੀ। ਵਿਲੈਤੀਆਂ ਦੀ ਇਹ ਅਤਰਕਸ਼ੀਲ ਮਾਨਸਿਕਤਾ ਪੰਜਾਬ ਦੇ ਨੌਜਵਾਨਾਂ ਨੂੰ ਨਿਰਾਸ਼ਾ ਵੱਲ ਵਧਾਉਣ ਵਿੱਚ ਸਹਾਈ ਹੁੰਦੀ ਹੈ। ਵਿਲੈਤੀਆਂ ਦੀਆਂ ਆਪਹੁਦਰੀਆਂ, ਦਿਖਾਵਾ ਅਤੇ ਨਸ਼ੇ ਦਾ ਸੇਵਨ ਪੰਜਾਬ ਦੇ ਗੱਭਰੂਆਂ ਨੂੰ ਨਸ਼ਿਆਂ ਤੋਂ ਰੋਕਣ ਲਈ ਸਹਾਇਤਾ ਨਹੀਂ ਕਰਦਾ। ਪੰਜਾਬੀ ਲੋਕ ਵੈਸੇ ਵੀ ਸ਼ਰਾਬ ਪੀਣ ਵਿੱਚ ਦੁਨੀਆ ਵਿੱਚ ਸਭ ਤੋਂ ਉੱਪਰ ਹਨ, ਪਰ ਜਦ ਪੈਸੇ ਦੀ ਖੁੱਲ੍ਹ ਹੋਵੇ ਤਾਂ ਫਿਰ ਇਹ ਕਿਹਦੀ ਪਰਵਾਹ ਕਰਨ ਵਾਲੇ ਹਨ। ਹੁਣ ਵਾਲਾ ਪੰਜਾਬ ਪ੍ਰੋਫੈਸਰ ਪੂਰਨ ਸਿੰਘ ਦੇ ਪੰਜਾਬ ਜਿਉਂਦਾ ਗੁਰੂ ਦੇ ਨਾਮ 'ਤੇ ਵਾਲਾ ਨਹੀਂ ਰਿਹਾ। ਗੁਰੂਆਂ ਨੇ ਨਸ਼ਿਆਂ ਦੀ ਕਦੇ ਵਕਾਲਤ ਨਹੀਂ ਸੀ ਕੀਤੀ। ਅਸੀਂ ਗੁਰੂਆਂ ਦੀ ਸਿੱਖਿਆ ਤੋਂ ਬੇਮੁੱਖ ਹੋਏ ਪੰਜਾਬੀ ਹਾਂ। ਅਸੀਂ ਮਸੰਦਾਂ ਦੀਆਂ ਹੇੜਾਂ ਦੀਆਂ ਹੇੜਾਂ ਪੈਦਾ ਕਰ ਰਹੇ ਹਾਂ। ਸਾਧ ਡੇਰਿਆਂ ਵਿੱਚ ਵੀ ਅਮਲ ਚੱਲਦਾ ਹੈ ਅਤੇ ਕਈ ਗੱਭਰੂ ਇਹਨਾਂ ਕਰਤਾਰੀ ਦਲਿਆਂ ਨਾਲ ਜਾ ਰਲਦੇ ਹਨ, ਜਿੱਥੇ ਮੁਫਤ ਰੋਟੀ ਪਾਣੀ ਤੋਂ ਬਿਨਾਂ ਮੁਫਤ ਨਸ਼ੇ ਅਤੇ ਬਦਮਾਸ਼ੀਆਂ ਕਰਨ ਦੇ ਵੀ ਮੌਕੇ ਮਿਲ ਜਾਂਦੇ ਹਨ। ਹਿੰਦੁਸਤਾਨ ਅਤੇ ਪੰਜਾਬ ਵਿੱਚ ਖਾਸ ਕਰਕੇ ਮਾਨਸਿਕ ਕੇਂਦਰਾਂ ਦੀ ਘਾਟ ਵੀ ਸਾਧਾਂ ਦੇ ਡੇਰਿਆਂ ਦੇ ਬਦਲ ਵਿੱਚ ਸਹਾਇਤਾ ਕਰਦੀ ਹੈ। ਉਦਾਸੀ ਅਤੇ ਘੋਰ ਉਦਾਸੀ ਦੇ ਕਾਰਨਾਂ ਨੂੰ ਠੀਕ ਤਰ੍ਹਾਂ ਜਾਣਨ ਦੀ ਬਜਾਏ ਇਹਨੂੰ ਕਸਰ ਕਹਿ ਕੇ ਅਨਪੜ੍ਹ ਸਾਧਾਂ ਕੋਲੋਂ ਇਲਾਜ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮਾਨਸਿਕ ਬਿਮਾਰੀ ਦੀ ਸਹੀ ਪਛਾਣ ਅਤੇ ਪਰਿਭਾਸ਼ਾ ਦੀ ਘਾਟ ਪੰਜਾਬੀ ਮਾਪਿਆਂ ਨੂੰ ਬੁੰਦਲਾ ਰਹੀ ਹੈ ਅਤੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਉਹ ਕੀ ਕਰਨ। ਪੜ੍ਹ ਲਿਖ ਕੇ ਵੀ ਗੱਭਰੂਆਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਅਤੇ ਉਹਨਾਂ ਦੇ ਮਾਪਿਆਂ ਕੋਲ ਵੀ ਇੰਨਾ ਪੈਸਾ ਨਹੀਂ ਹੁੰਦਾ ਕਿ ਉਹ ਸਿਫਾਰਸ਼ੀ ਚੜ੍ਹਾਵਾ ਚੜ੍ਹਾ ਸਕਣ। ਇਸ ਵਿੱਚ ਨੌਜਵਾਨਾਂ ਅਤੇ ਮਾਪਿਆਂ ਦੀ ਮਜਬੂਰੀ ਸਾਫ਼ ਦੱਸਦੀ ਹੈ ਅਤੇ ਇਸੇ ਕਰਕੇ ਗੱਲ ਵਾਹਿਗੁਰੂ ਆਸਰੇ ਹੋ ਕੇ ਰਹਿ ਜਾਂਦੀ ਹੈ। ਪੰਜਾਬ ਵਿੱਚ ਕੋਈ ਕਾਉਂਸਲਿੰਗ ਕੇਂਦਰ ਨਹੀਂ ਹਨ। ਕਾਉਂਸਲਿੰਗ ਦਾ ਕੰਮ ਥੋਥੇ ਸਾਧ ਹਕੀਮ ਵੈਦ ਅਤੇ ਸਿਆਣੇ ਕਰੀ ਫਿਰਦੇ ਹਨ। ਇਸ ਮਸਲੇ ਦਾ ਸਿਰਫ ਤਰਕਸ਼ੀਲ ਹੀ ਕੋਈ ਸਾਰਥਕ ਕੰਮ ਕਰ ਰਹੇ ਹਨ। ਸਰਕਾਰ ਨਾ ਤਾਂ ਇਸ ਪਾਸੇ ਕੋਈ ਪੈਸਾ ਹੀ ਲਾ ਰਹੀ ਹੈ ਅਤੇ ਨਾ ਹੀ ਉਹਨਾਂ ਕੋਲ ਕੋਈ ਪੋਲਿਸੀਆਂ ਜਾਂ ਸਕੀਮਾਂ ਹਨ ਜਿਸ ਨਾਲ ਇਸ ਅਮਲ ਕੈਂਸਰ ਨੂੰ ਰੋਕਿਆ ਜਾ ਸਕੇ। ਪੱਛਮੀ ਚੈਨਲਾਂ ਅਤੇ ਗਲੋਬਲਾਈਜੇਸ਼ਨ ਦੇ ਖੋਖਲੇ ਸਿਧਾਂਤ ਨੇ ਵੀ ਇਸ ਸਾਰੀ ਬਿਮਾਰੀ 'ਤੇ ਬਲਦ ਦੇ ਉੱਪਰ ਤੇਲ ਪਾਉਣ ਵਾਲਾ ਕੰਮ ਕੀਤਾ ਹੈ। ਜੇਕਰ ਅਸੀਂ ਅਜੇ ਵੀ ਨਾ ਸੰਭਲੇ ਤਾਂ ਪੰਜਾਬ ਦਾ ਨਾਂ ਅਮਲੀ ਪੰਜਾਬ ਪੈ ਜਾਵੇਗਾ। ਇਹ ਤਾਂ ਸੀ ਜੀ ਮੇਰਾ ਛੋਟਾ ਜਿਹਾ ਲੇਖ, ਅਤੇ ਹੁਣ ਮੈਂ ਤੁਹਾਡੇ ਨਾਲ ਟੈਲੀਫੋਨ ਦੇ ਰਾਹੀਂ ਸੰਵਾਦ ਰਚਾਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਜਿਹੜਾ ਅੱਜ ਦਾ ਦਿਨ ਹੈਗਾ ਉਹ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਸੀ ਗੱਲ ਕੀਤੀ, ਮੈਂ ਇਸੇ ਕਰਕੇ ਲੇਖ ਇਹ ਚੁਣਿਆ ਸੀਗਾ ਆਪਣੀ ਇਸ ਕਿਤਾਬ ਦੇ ਵਿੱਚੋਂ ਜਿਹੜਾ ਕਿ ਮੇਰਾ ਪਹਿਲਾਂ ਲਿਖਿਆ ਸੀ ਬਹੁਤ ਦੇਰ ਦਾ, ਅਤੇ ਕਿਉਂਕਿ ਉਹ ਮਹੱਤਵਪੂਰਨ ਇਸ ਕਰਕੇ ਹੈ ਕਿ ਜਿਹਨਾਂ ਸ਼ਹੀਦਾਂ ਨੇ ਅੱਜ ਦੇ ਦਿਨ ਆਜ਼ਾਦੀ ਦੇ ਲਈ ਆਪਣੀਆਂ ਕੁਰਬਾਨੀਆਂ ਕੀਤੀਆਂ ਸੀ ਉਹ ਵੀ ਨੌਜਵਾਨ ਸੀ ਅਤੇ ਅੱਜ ਦਾ ਨੌਜਵਾਨ ਕੀ ਕਰਦੇ ਹੈਗੇ ਆ। ਤੁਸੀਂ ਸਾਨੂੰ ਟੈਲੀਫੋਨ ਕਾਲ ਕਰ ਸਕਦੇ ਹੈਗੇ ਆ, ਨੰਬਰ ਜਿਹੜਾ ਹੈਗਾ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਉਹ ਸਾਡੀ ਸਕਰੀਨ ਦੇ ਥੱਲੇ ਵੀ ਆਏ। ਹੈਲੋ ਜੀ, ਕੌਣ ਤੇ ਜੀ, ਕਿੱਥੋਂ ਬੋਲਦੇ ਆ? ਵੈਲਕਮ ਹੈ ਜੀ। ਹਾਂਜੀ, ਮੈਂ ਕੁਆਂਟਰੀ ਤੋਂ ਬੋਲਦੀ ਹਾਂ, ਗਿਆਨਕੌਰ। ਹਾਂਜੀ ਗਿਆਨਕੌਰ ਜੀ, ਕੀ ਕਹਿਣਾ ਚਾਹੋਗੇ? ਮੈਂ ਲੜਕੀਆਂ ਬਾਰੇ ਕਹਿੰਦੇ ਆ ਵੀ ਭਾਜੀ ਦੇਖ ਲਓ, ਅੱਗੇ ਵੀ ਟੈਲੀਵਿਜ਼ਨ 'ਚ ਦੱਸਿਆ ਪਰਸੋਂ, ਪਤਾ ਨਹੀਂ ਹਾਂਜੀ ਕੱਲ ਸੀ ਜੀ, ਕੱਲ ਹਾਂਜੀ, ਤਾਂ ਬਹੁਤ ਦੁੱਖ ਲੱਗਾ ਇਸ ਗੱਲ ਦਾ ਵੀ ਉਹਨੂੰ ਇਹ ਚਾਹੀਦਾ ਉਹਨਾਂ ਨੂੰ ਵੀ ਉਹ ਜਿਹੜਾ ਹੈਗਾ ਸਰਪੰਚ ਉਹਦੀਆਂ ਲੜਕੀਆਂ ਹੈ ਨੀ? ਬਿਲਕੁਲ ਬਿਲਕੁਲ, ਜੇ ਉਹਦੀਆਂ ਲੜਕੀਆਂ ਹੈਗੀਆਂ ਤਾਂ ਉਹਨੂੰ ਵੀ ਸਾਹਮਣੇ ਖੜਾ ਕਰਕੇ ਖੜੀਆਂ ਕਰਕੇ ਤੇ ਕਿਸੇ ਨੂੰ ਕਹਿਣਾ ਵੀ ਛੇੜ ਤਾਂ ਕਿੰਨਾ ਕੁ ਤੈਨੂੰ ਦੁੱਖ ਲੱਗਦਾ? ਬਿਲਕੁਲ ਬਿਲਕੁਲ। ਤੇ ਦੂਸਰੀ ਗੱਲ ਇਹ ਆ ਵੀ ਸਾਰਿਆਂ ਨੂੰ ਦੁੱਖ ਲੜਕੀਆਂ ਦਾ ਲੱਗਾ, ਸਾਰਿਆਂ ਦੀਆਂ ਘਰੇ ਘਰੇ ਲੜਕੀਆਂ ਆ, ਪਰ ਉਹਨੂੰ ਮੁੰਡੇ ਨੂੰ ਵੀ ਚਾਹੀਦਾ ਨੀ ਸੀ ਇੱਦਾਂ ਕਰਨਾ ਵੀ ਜੇ ਛੇੜਦਾ ਸੀ ਤੇ ਇੱਦਾਂ ਥੋੜਾ ਵੀ ਜਾਨੋ ਹੀ ਮਾਰ ਦੇਣੀਆਂ ਸੀ, ਹਨਾ? ਤੇ ਲਾ ਤਾਂ ਉਹ ਬੇਚਾਰਾ ਹੁਣ ਕੀ ਕਰੇ, ਇਹ ਵੀ ਨੀ ਪਤਾ ਵੀ ਉਹਨਾਂ ਦਾ ਕਿੰਨੀ ਫੈਮਿਲੀ ਆ, ਕੀ ਹੈਗਾ ਕੀ ਨਹੀਂ, ਹਨਾ? ਤਾਂ ਬੇਚਾਰਾ ਗਰੀਬ ਬੰਦਾ ਜੀ, ਉਹ ਤਾਂ ਜਿਹੜਾ ਸੀਗਾ ਸਾਈਕਲਾਂ ਦੇ ਪੈਂਚਰ ਲਾਉਂਦਾ ਹੈਗਾ। ਹਾਂਜੀ ਹਾਂਜੀ, ਦੇਖੋ ਤਾਂ ਉਹ ਗਰੀਬ ਬੰਦਾ ਪਤਾ ਨੀ ਆਪਣੀਆਂ ਲੜਕੀਆਂ ਨੂੰ ਕਿੱਦਾਂ ਪੜ੍ਹਾਉਂਦਾ ਸੀ, ਉਹ ਕਿੱਦਾਂ ਨਹੀਂ ਕਰਦਾ ਸੀ, ਹਨਾ? ਬਿਲਕੁਲ ਬਿਲਕੁਲ। ਤੇ ਉਹਨੂੰ ਵੀ ਉਹਦੇ ਪੇ ਨੂੰ ਵੀ ਸ਼ਰਮ ਹੋਣੀ ਚਾਹੀਦੀ। ਮੇਰਾ ਤਾਂ ਖਿਆਲ ਇੱਥੇ ਤੱਕ ਆ ਵੀ ਉਹਨੂੰ ਹਨਾ ਚੰਗੀ ਤਰ੍ਹਾਂ ਨਸੀਹਤ ਪੇ ਨੂੰ ਵੀ ਦੇਣੀ ਚਾਹੀਦੀ ਆ, ਤਾਂ ਪੁੱਤ ਨੂੰ ਤਾਂ ਸਾਰੇ ਟੱਬਰ ਨੂੰ ਹੀ ਕਰਨਾ ਚਾਹੀਦਾ ਸਾਰਾ ਕੁਛ। ਬਿਲਕੁਲ ਬਿਲਕੁਲ, ਹਨਾ? ਫੇ ਉਹਨਾਂ ਨੂੰ ਪਤਾ ਲੱਗੇ ਵੀ ਆਪਣੀ ਧੀ ਦਾ ਤਾਂ ਬਗਾਨੀ ਧੀ ਦਾ ਕੀ ਦੁੱਖ ਹੁੰਦਾ ਆ। ਹਾਂਜੀ ਹਾਂਜੀ, ਜੇ ਕਿਸੇ ਦੇ ਜੰਮਿਓ ਨੀ ਤਾਂ ਉਹ ਹੀ ਇੱਦਾਂ ਕਰੂਗਾ, ਜਿਹਦੇ ਜੰਮਿਆ ਉਹ ਨੀ ਮੇਰਾ ਖਿਆਲ ਇੱਦਾਂ ਕਰੂਗੀ। ਹਾਂਜੀ ਹਾਂਜੀ, ਫੇ ਤਾਂ ਹੁੰਦਾ ਵੀ ਆਪਣੇ ਗਰੀਬਾਂ ਨਾਲ ਹੀ। ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ, ਜੇ ਮਤਲਬ ਗਰੀਬ ਦੇਖ ਲੈਂਦੇ ਆ ਬਸ ਉਹਦੇ ਨਾਲ ਆਂਡਾ ਲੈਂਦੇ ਆ। ਹਾਂਜੀ ਹਾਂਜੀ, ਪਹਿਲੀ ਤਾਂ ਗੱਲ ਇਹ ਸਰਪੰਚ ਨੂੰ ਕੀ ਲੋੜ ਸੀ ਉਹਨੂੰ ਗੱਲ ਦੇਣੇ ਦੀ, ਪਹਿਲੀ ਗਲਤੀ ਤਾਂ ਉਹਦੇ ਪੇ ਦੀ ਆ ਨਾ। ਹਾਂਜੀ ਹਾਂਜੀ ਹਾਂ, ਥੈਂਕ ਯੂ ਭਾਜੀ। ਓਕੇ ਭੈਣ ਜੀ, ਓਕੇ ਭੈਣ ਜੀ, ਤੁਹਾਡੇ ਬਹੁਤ ਦੁੱਖ ਲੱਗਾ ਜਦੋਂ ਸੁਣ ਕੇ, ਜਦੋਂ ਦੱਸਦੇ ਉਦੋਂ ਹੀ ਦੁੱਖ ਲੱਗਦਾ ਆ। ਓਕੇ ਭੈਣ ਜੀ, ਥੈਂਕ ਯੂ ਜੀ, ਥੈਂਕ ਯੂ।
ये तो असी जी भैन जी ज्ञान कौर हुणी क्वेंटी तो जिहड़े अपने विचार साडे नाल सांझे करके आ तुसीं भी टैलीफोन कॉल करके जिहड़ा हैगा अज गल कर सकते हैं 08000 886 404 नंबर हैगा साडा जिहड़ा तुसीं फ्री नंबर है जिहड़ा तुसीं इत्थों कमा सकते हैं ते जे बरतानिया तो बाहर तो कमा रहे हैं। हेलो जी कौन से जी कितों बोलते वेलकम है जी। हेलो जी डॉक्टर साहब मैं कीर्तन चौहान बोलना। चौहान साहब की कहना चाहोगे आज दे इस मसले सब तो पहला तो मैं अपने तीन महान शहीदा भगत सिंह राजगुरु ते सुखदेव उन्होंने श्रद्धांजलि भेंट करनी चाहना। थैंक यू जी थैंक यू। देखो ये हैगी है भी जिदा अज गल भी बात भी आप कर रहे हैं भी जेडे नौजवान होंगे किसी भी समाज का देश का बहुत वड्डा सरमाया होंगे। बिलकुल बिलकुल क्योंकि जे नौजवान ही नशे नूं लग जाण तो फिर समाज तो की उम्मीद रखी जा सकती। चौहान साहब यानी कि भगत सिंह राजगुरु ते सुखदेव ते होर साडे करतार सिंह सराभा होणी यानी कि होर साडे बहुत सारे नौजवान सी जिहड़े वह भी नौजवान सी ते इह अज दे नौजवान तुसीं देख लो इन्हां दा फर्क। फिर यही गल आ वी वड्डी तां गल आ वी जिहड़े नशियां दा जिद्दां आपने गल कीती आ वी 1972 तो ला के क्योंकि मैं जब पंजाब चो आया मैं 1962 च आया सी। हाँ जी हाँ जी। क्योंकि मैनू मेरे पिता जी दसदे होंदे सीगे वी साडे पिंड दे विच सिर्फ 4-5 अमली सी ओ भी उहनां नूं उहनां दे परिवार दे विचों उहनां दे किसे इक बजुर्ग ने लाया सी क्योंकि उदो ये हुंदा सी वी हुक्का तां आम पींदे सी क्योंकि जां मोस्टली डोडे वगैरा पींदे हुंदे सी उत्थे या कोई नहीं ओ फिर हुक्का भी तमाकू बीजदे भी सीगे। हाँ जी हाँ जी हाँ जी। तमाकू बीज के तो फिर वो भी पीना ते बाकी जेडे शराब भी आप कढ़दे सीगे पर वो इन्ना सी पर वो बेल्ले लोग सी। हाँ जी हाँ जी। फिर वो जेडे डोडे सी ते फेम भी खांदे सी पर वो तुसी देखो वे जेडे परिवार दे विच ये नशे बढ़ गए उन्हां दी फिर जमीन बिकनी शुरू हो गई। बिल्कुल बिल्कुल हो गई जी बिल्कुल बिल्कुल क्योंकि उन्हां नूं के मतलब सारा कुछ उन्हां दा फिर बिक गया। फिर देखो भी जब कोई ये नशा करदा ते एक जिहड़ी संगत आ ये माड़ी संगत भी जिम्मेवार आ। इह चौहान साहब इत्थे भी अपने ब्रिटेन दे विच भी जां कनेडा अमेरिका विच भी उत्थे भी अपने लोकी काफी ड्रग वगैरह खांदे है। नहीं हुण तां देखो जिहड़े नशे उत्थे ही बहुत वध गए पंजाब दे विच। पंजाब तां बहुत वधे है क्योंकि पंजाब दे विच देखो इहदे विच जिहड़े आ जिहड़ा है ना बाबिआं दा भी बहुत रोल आ। बिल्कुल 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 क्योंकि वो जाने जा जिहड़ा मतलब कोई निराशा च हो जांदा उधर नूं तुर पैंदा। इदां ही इदां है और फिर तुसीं देखो वे हैरानी दी गल आ वे ठेके इन्ने खुले होए आ। ठेके मैं तां हैरान होया चौहान साहब मैं कह लिया भी कहिंदे पंजाब ने तरक्की बहुत कर ली मैं कह बिल्कुल कर ली पिंड पिंड वे ठेका खोलता। नहीं कई कई फिर वो देखो वे साडा असीं बिल्कुल जिहड़ा जीटी रोड आ उहदे लागे आ उत्थे कारां खड़ियां करके ट्रक खड़ियां करके और पींदे आ लोग फिर वो एक्सीडेंट भी हुंदे आ। बिल्कुल बिल्कुल और देखो वे कितनी मतलब माड़ी गल है पर वो सरकार लाइसेंस नहीं तदे खोलदे फिर बड़ी गल है वे देखो जेड़ा यूथ है वो यूथ बहुत गलत पासे लग रहा है और उन्हां नूं कोई मतलब चंगी मत भी नहीं दिंदा। नहीं दिंदा है नहीं दिंदा है क्योंकि अगे पिंडां दे विच कुछ जब सियाणे बजुर्ग हुंदे सी वो एक दूसरे नूं कह के ठा भी दिंदे सी पर हुण बिल्कुल इदां दी कोई गल नहीं हैगी। उत्थे तां चौहान साहब कोई सुनदा भी नहीं है किसे दी अपने घरां लीडर बहुत करदे आ नशे। हां जी हां जी हां जी क्योंकि वो दसदे नहीं हैगे जां नहीं जद कहिंदे आ ना वे चेक कराओ जां किदां क्योंकि वो आम इदां दे काम करदे आ पर ये बहुत जानी माड़ी गल है। ये किसी भी कौम का किसी भी यानी कि नेशन का ਜਦੋਂ ਪੱਠਾ ਫੈਲਣਾ ਹੋਵੇ ਤੇ ਉਹਨੂੰ ਨਸ਼ਿਆਂ ਤੇ ਲਾ ਦਿਓ ਇਹਨਾਂ ਨੇ ਦੇਖੋ ਦੇਖੋ ਵੀ ਹੁਣ ਕਿਤੇ ਵੀ ਮੁਲਕ ਦੇ ਵਿੱਚ ਜਿੱਥੇ ਯੂਥ ਜਿਹੜਾ ਆ ਯੂਥ ਇਦਾਂ ਦੇ ਕੰਮ ਕਰਦਾ ਤੇ ਫਿਰ ਉਹ ਮੁਲਕ ਦੀ ਵਾਗਡੋਰ ਨਹੀਂ ਸੰਭਾਲਣੀ। ਦੇਖੋ ਇਹਨਾਂ ਦਾ ਬਰਤਾਨੀਆ ਦਾ ਵੀ ਰਿਕਾਰਡ ਹੈਗਾ ਇਹਨਾਂ ਨੇ ਜਿਹੜੀ ਸੀਗੀ ਓਪੀਅਮ ਜਿਹੜੀ ਸੀਗੀ ਹਾਂਗਕਾਂਗ ਇਹਨਾਂ ਨੇ ਬਣਾਇਆ ਇਸੇ ਕਰਕੇ ਸੀਗਾ ਵੀ ਉਹਨਾਂ ਨੂੰ ਚਾਈਨੀਜ਼ ਨੂੰ ਅਸੀਂ ਅਮਲੀ ਬਣਾ ਦਈਏ। ਨਹੀਂ ਨਹੀਂ ਉਹ ਕੀਤਾ ਉੱਥੇ ਜਾ ਕੇ ਇਹ ਟ੍ਰੇਡ ਕੀਤਾ ਹੈ। ਬਿਲਕੁਲ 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 ਜਾਣੀ ਇਹ ਮਤਲਬ ਟ੍ਰੇਡ ਬਹੁਤ ਵੱਡੀ ਪੱਧਰ ਤੇ ਕੀਤਾ ਕਿਉਂਕਿ ਇਹ ਤਾਂ ਮਤਲਬ ਇਹਨਾਂ ਤਾਂ ਇਹ ਉੱਥੇ ਇਹਦੀ ਤਾਂ ਮਤਲਬ ਬਸਤੀ ਬਣਾਈ ਸੀ ਇਹਨਾਂ ਦਾ ਤਾਂ ਇਹ ਥੋੜ੍ਹਾ ਸੀਗਾ ਵੀ ਕੋਈ ਇਹਨੀ ਮਤਲਬ ਇਹਨਾਂ ਦੀ ਤਾਂ ਚਾਲ ਸੀਗੀ ਇਹ ਤਾਂ ਪੂਰੀ ਚਾਲ ਸੀ ਜੀ। ਬਿਲਕੁਲ ਬਿਲਕੁਲ ਪਰ ਬੜੀ ਤਾਂ ਗੱਲ ਆ ਵੀ ਜਿਹੜਾ ਇਹ ਨਸ਼ਾ ਯੂਥ ਦੇ ਵਿੱਚ ਵੱਧ ਰਿਹਾ ਇਹ ਬਹੁਤ ਗੰਭੀਰ ਸਮੱਸਿਆ ਹੈ। ਹੁਣ ਦੂਸਰੇ ਪਾਸੇ ਦੇਖੀ ਪੜ੍ਹਾਈ ਕਿੰਨੀ ਥੱਲੇ ਜਾ ਰਹੀ ਆ ਇਹਦੇ ਨਾਲ ਹੀ ਚੌਹਾਨ ਸਾਹਿਬ ਯਾਨੀ ਕਿ ਜਿਹੜੀ ਹੋਰ ਬੜੀ ਮਾੜੀ ਗੱਲ ਹੈ ਉੱਥੇ ਮੈਨੂੰ ਮੇਰੇ ਕੁਛ
ਜਿਹੜੇ ਕਾਫੀ ਪੜ੍ਹੇ ਲਿਖੇ ਤਰਕਸ਼ੀਲ ਬੰਦੇ ਸੀ ਉਹਨਾਂ ਨੂੰ ਦੱਸਿਆ, ਕਹਿੰਦੇ ਨੇ ਵੀ ਈਵਨ ਜਿਹੜੀ ਇਹਦੇ ਵਿੱਚ ਨਪੁੰਸਕਤਾ ਆ ਰਹੀ ਹੈਗੀ ਆ, ਕਿਉਂਕਿ ਨਸ਼ੇ ਹੀ ਨੇ ਯਾਨੀ ਕਿ ਖਾ ਰਿਹਾ ਉਹ ਮੁੰਡੇ। ਨਹੀਂ ਨਹੀਂ ਉਹ ਫਿਰ ਦੇਖੋ ਜਿਹੜੀ ਐਜੂਕੇਸ਼ਨ ਤਾਂ ਸਿਹਤ ਬਹੁਤ ਥੱਲੇ ਜਾ ਰਹੀ ਆ, ਕਿਉਂਕਿ ਉਹ ਸਿਹਤ 'ਤੇ ਵੀ ਅਸਰ ਪੈਣਾ ਹੀ ਆ ਉਹਦਾ। ਇਹਨਾਂ ਨੇ ਪਿੱਛੇ ਜਿਹਾ ਚੌਹਾਨ ਸਾਹਿਬ ਯਾਨੀ ਕਿ ਗੱਲਾਂ 'ਚੋਂ ਗੱਲ ਯਾਦ ਆਈਂਦੀ ਹੈਗੀ ਹੈ, ਇਹਨਾਂ ਨੇ ਸਰਵੇ ਕੀਤਾ ਪੰਜਾਬ ਦੇ ਵਿੱਚ ਕਿੰਨੇ ਹੈਲਥੀ ਲੋਕ ਹੈ, ਲੈਸ ਦੈਨ 1% ਲੋਕ ਜਿਹੜੇ ਹੈਲਥੀ ਹੈ ਪੰਜਾਬ ਦੇ। ਦੇਖੋ ਪਹਿਲਾਂ ਤਾਂ ਵੱਡੀ ਗੱਲ ਆ ਵੀ ਕਿਤੇ ਵੀ ਦੇਖ ਲਓ ਵੀ ਜਾਣੀ ਪਰਮਾ ਰਿਹਾ। ਬਾਕੀ ਦੇਖੋ ਕੋਈ ਜਿਹੜਾ ਐਜੂਕੇਸ਼ਨ ਬਾਰੇ ਨਹੀਂ ਸੋਚਦਾ, ਕੋਈ ਸਿਹਤ ਬਾਰੇ ਨਹੀਂ ਸੋਚਦਾ, ਕੋਈ ਚੰਗੀ ਖੁਰਾਕ ਬਾਰੇ ਨਹੀਂ ਸੋਚਦਾ। ਬਾਕੀ ਖੇਡਾਂ ਵੀ ਜਿਹੜਾ ਖੇਡਾਂ ਵੀ ਜਿਹੜੀਆਂ ਅੱਗੇ ਨਾਲ ਪੱਧਰ ਗਿਰਿਆ ਜਾਣੀ, ਬਿਲਕੁਲ ਬਿਲਕੁਲ, ਕਿਉਂਕਿ ਅੱਗੇ ਖਿਡਾਰੀ ਪਿੰਡਾਂ ਦੇ ਵਿੱਚ ਬਹੁਤ ਹੁੰਦੇ ਸੀਗੇ ਤੇ ਮਤਲਬ ਹੋਰ ਵੀ ਕਈ ਮਤਲਬ ਗੇਮਾਂ ਹੁੰਦੀਆਂ ਸੀ, ਪਰ ਉਹ ਹਰੇਕ ਪਾਸੇ ਉਹ ਪਿੱਛੇ ਨੂੰ ਗਿਆ। ਅਤੇ ਪਰ ਆ ਜਿਹੜੀਆਂ ਬਦਮਾਸ਼ੀਆਂ ਵੀ ਵਧੀਆਂ ਚੌਹਾਨ ਸਾਹਿਬ ਨੇ ਵੀ ਇਹਦੇ ਵਿੱਚ ਵੀ ਇਹਦਾ ਡਰੱਗਸ ਦਾ ਵੀ ਬਹੁਤ ਵੱਡਾ ਰੋਲ ਹੈ। ਉਹ ਤਾਂ ਬਹੁਤ ਦੇਖੋ ਜਿਸ ਵੇਲੇ ਆਮ ਤੌਰ 'ਤੇ ਕੋਈ ਵੀ ਕਿਸੇ ਲੜਕੀ ਨਾਲ ਛੇੜਖਾਨੀ ਹੁੰਦੀ ਹੈ ਜਾਂ ਕੁਛ ਹੁੰਦਾ, ਉਹਦੇ ਵਿੱਚ ਜ਼ਰੂਰ ਉਹ ਜਿਹੜਾ ਨਸ਼ੇ ਕਰਨ ਵਾਲਾ ਹੁੰਦਾ, ਕਿਉਂਕਿ ਫਿਰ ਉਹ ਤੋਂ ਆਪਣਾ ਮਨ ਨਹੀਂ ਕੰਟਰੋਲ ਰਹਿੰਦਾ, ਫਿਰ ਜਿਹੜੇ ਹਾਦਸੇ ਵੀ ਹੁੰਦੇ ਆ ਜ਼ਿਆਦਾ, ਜੇ ਹੁਣ ਸ਼ਰਾਬ ਪੀ ਕੇ ਕਾਰ ਚਲਾਉਣੀ ਹੈ ਕੋਈ ਚਲਾਉਣਾ ਤਾਂ ਹਾਦਸਾ ਹੀ ਹੋਣਾ। ਇਸ ਕਰਕੇ ਬਹੁਤ ਦੇਖੋ, ਇੱਕ ਤਾਂ ਆਪਣੇ ਜਿਹੜੀ ਇਹ ਬੁੱਕ ਵੀ ਬਾਤਾਂ ਵਲੈਤ ਦੀਆਂ ਸ਼ੁਰੂ ਕੀਤੀ ਹੈ, ਕਿਉਂਕਿ ਆਪਾਂ ਸੰਵਾਦ ਕਰ ਰਹੇ ਹਾਂ, ਆਪਣਾ ਜਿਹੜਾ ਇਹ ਮੰਤਵ ਆਵੇ ਆਪਾਂ ਜ਼ਰੂਰ ਸਮਾਜ ਦੇ ਵਿੱਚ ਗਿਆਨ ਪੈਦਾ ਕਰੀਏ। ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਜੇ ਮਤਲਬ ਮਾਨਸਿਕਤਾ ਕਿਸੇ ਦੀ ਤੰਦਰੁਸਤ ਆ ਤਾਂ ਨਸ਼ਿਆਂ ਵੱਲ ਨਹੀਂ ਲੱਗਦਾ। ਬਿਲਕੁਲ ਬਿਲਕੁਲ ਬਿਲਕੁਲ, ਇਹ ਕੋਈ ਵੱਡੀ ਗੱਲ ਨਹੀਂ, ਕਈ ਬੰਦੇ ਮੈਂ ਬਹੁਤ ਲੋਕਾਂ ਦੇ ਨਾਲ ਮਿਲਦਾ, ਸਭ ਤੋਂ ਜਿਹੜੀ ਸੈਕਟਾਂ ਨਹੀਂ ਛੱਡ ਹੁੰਦੀਆਂ, ਉਹ ਮੈਂ ਕਿਹਾ ਵੀ ਕੰਮ ਕੀ ਅੱਗੇ ਨਹੀਂ ਛੱਡ ਹੁੰਦੀਆਂ, ਤੁਸੀਂ ਆਪਣੀ ਮਾਨਸਿਕਤਾ ਤਕੜੀ ਕਰੋ। ਬਿਲਕੁਲ ਬਿਲਕੁਲ, ਔਰ ਹੋਰ ਵੀ ਜਿਹੜੇ ਨਸ਼ੇ ਆ ਜੇ ਤੁਸੀਂ ਜ਼ਿਆਦਾ, ਔਰ ਮੈਂ ਬਹੁਤ ਲੋਕਾਂ ਨੂੰ ਇੱਥੇ ਜਾਣੀ ਮਿਲਿਆ, ਕਈ ਬੰਦਿਆਂ ਦੇ ਲਿਵਰ ਤਬਾਹ ਹੋ ਗਏ, ਲਿਵਰ ਵੀ ਕਿਡਨੀ ਤਬਾਹ ਹੋ ਗਈ, ਉਹਨਾਂ ਦੀਆਂ ਫੈਮਲੀਆਂ ਤਬਾਹ ਹੋ ਗਈਆਂ ਚੌਹਾਨ ਸਾਹਿਬ, ਕਿਉਂਕਿ ਉਹ ਦੇਖੋ ਫਿਰ ਉਹ ਜੇ ਹੈ ਨਾ ਕੋਈ ਬੰਦਾ ਉਹਨੂੰ ਉਠਾਉਂਦਾ ਦੂਸਰੇ ਫੇਰ ਲਾ ਦਿੰਦੇ। ਹਾਂਜੀ ਹਾਂਜੀ, ਇਸ ਕਰਕੇ ਜਾਣੀ ਇਹ ਜਿਹੜੀ ਮਤਲਬ ਪੂਰਾ ਜਾਣੀ ਇਹ ਸਾਰਾ ਮਨ ਦੇ ਕੰਟਰੋਲ ਦੀ ਗੱਲ ਹੈ, ਨਾਲੇ ਤੋਂ ਬਿਨਾਂ ਇਸ ਗੱਲ ਦਾ ਅਸਰ ਚੌਹਾਨ ਸਾਹਿਬ ਬੱਚਿਆਂ ਤੇ ਪੈਂਦਾ ਹੈਗਾ। ਮੈਂ ਬਹੁਤ ਹੁਣ ਤੁਸੀਂ ਦੇਖੋ ਵੀ ਤੁਹਾਡੇ ਘਰ ਦੀ ਆਰਥਿਕ ਦੇਖੋ, ਉਹ ਸਾਰਾ ਘਰ ਤੇ ਬੋਝ ਹੀ ਪੈਣਾ। ਬਿਲਕੁਲ ਬਿਲਕੁਲ ਬਿਲਕੁਲ, ਹੁਣ ਕੋਈ ਸੈਕਟਾਂ ਪੀਂਦਾ ਹੈ ਜਾਂ ਸ਼ਰਾਬ ਪੀਂਦਾ, ਉਹ ਤੋਂ ਤਾਂ ਬਿਨਾਂ ਹੀ ਸਰ ਸਕਦਾ। ਬਿਲਕੁਲ ਬਿਲਕੁਲ, ਔਰ ਫਿਰ ਉਹ ਹੀ ਪੈਸੇ ਤੁਸੀਂ ਹੋਰ ਚੰਗੇ ਕੰਮਾਂ ਤੇ ਲਾ ਸਕਦੇ ਹੋ। ਥੈਂਕ ਯੂ ਜੀ। ਇਹ ਤਾਂ ਅਸੀਂ ਜੀ ਫਕੀਰ ਚੰਦ ਚੌਹਾਨ ਹੋਣੀ ਬਰਮਿੰਗਮ ਤੋਂ, ਜਿਹੜੇ ਕਿ ਸਾਡੇ ਰੈਗੂਲਰ ਕਾਲਰ ਹੈਗੇ ਸਾਡੇ ਪ੍ਰੋਗਰਾਮ 'ਚ, ਬਹੁਤ ਬਹੁਤ ਧੰਨਵਾਦ ਚੌਹਾਨ ਸਾਹਿਬ। ਤੁਸੀਂ ਵੀ ਜਿਹੜਾ ਹੈਗਾ ਸੰਵਾਦ ਵਿੱਚ ਆ ਸਕਦੇ ਹਾਂ, ਕਿਉਂਕਿ ਜਿਹੜੇ ਬੰਦੇ ਇਹ ਡਰੱਗਸ ਖਾਂਦੇ ਹੈਗੇ ਆ ਯਾਨੀ ਕਿ ਜਾਂ ਸਿਗਰਟਾਂ ਪੀਂਦੇ ਉਹਦੇ ਵਿੱਚ ਨਸ਼ੇ ਯਾਨੀ ਕਿ ਕਰਦੇ ਹੈਗੇ, ਜਾਂ ਸ਼ਰਾਬ ਪੀਂਦੇ ਹੈਗੇ, ਜਾਂ ਹੋਰ ਬਹੁਤ ਤਰ੍ਹਾਂ ਕਈ ਤਰ੍ਹਾਂ ਦੀਆਂ ਡਰੱਗਸ ਵੀ ਇੱਥੇ ਮਿਲਦੀਆਂ ਹੈਗੀਆਂ। ਮੈਂ ਸਮਝਦਾ ਲਿਆ ਵੀ ਉਹ ਲੋਕ ਜਿਹੜੇ ਹੈਗੇ ਨਾ ਤਾਂ ਆਪਣੇ ਆਪ ਨੂੰ ਪਿਆਰ ਕਰਦੇ ਹੈਗੇ, ਨਾ ਆਪਣੀ ਵਾਈਫ ਨੂੰ ਪਿਆਰ ਕਰਦੇ ਆ, ਨਾ ਆਪਣੇ ਮਾਂ ਬਾਪ ਨੂੰ ਪਿਆਰ ਕਰਦੇ, ਨਾ ਆਪਣੇ ਬੱਚਿਆਂ ਨੂੰ ਪਿਆਰ ਕਰਦੇ, ਨਾ ਆਪਣੇ ਕਿਸੇ ਭੈਣ ਭਰਾ ਨੂੰ ਪਿਆਰ ਕਰਦੇ, ਅਤੇ ਨਾ ਹੀ ਸਭਾ ਸੁਸਾਇਟੀ ਨੂੰ ਪਿਆਰ ਕਰਦੇ ਹੈ, ਕਿਉਂਕਿ ਉਹ ਇੱਕ ਕਿਸਮ ਦਾ ਬੋਝ ਬਣਦੇ ਹੈਗੇ ਆ। ਹੈਲੋ ਜੀ, ਕੌਣ ਤੇ ਜੀ, ਕਿੱਥੋਂ ਬੋਲਦੇ? ਵੈਲਕਮ ਹੈ ਜੀ। ਹੈਲੋ, ਕੌਣ ਤੇ ਜੀ, ਕਿੱਥੋਂ ਬੋਲਦੇ? ਵੈਲਕਮ ਹੈ ਜੀ। ਹੈਲੋ ਹੈਲੋ, ਹਾਂਜੀ ਹਾਂਜੀ, ਕਰੋ ਗੱਲ ਜੀ। ਤੁਸੀਂ ਆ ਪਿੱਛੋਂ ਆਪਣਾ ਟੈਲੀਵਿਜ਼ਨ ਬੰਦ ਕਰ ਲਓ, ਫਿਰ ਗੱਲ ਕਰੋ। ਹੈਲੋ, ਹਾਂਜੀ ਹਾਂਜੀ, ਡਾਕਟਰ ਸਾਹਿਬ, ਮੈਂ ਸੀਤਲ ਸਿੰਘ ਗਿੱਲ ਬੋਲ ਰਿਹਾ ਸੀਗਾ। ਗਿੱਲ ਸਾਹਿਬ, ਕੀ ਕਹਿਣਾ ਚਾਹੋਗੇ? ਹਾਂਜੀ, ਅੱਜ ਜਿਹੜਾ ਤੁਹਾਡਾ ਵਿਸ਼ਾ ਆ, ਹਾਂਜੀ, ਉਹ ਇਸ ਮੌਕੇ ਅਸੀਂ ਡਿਸਕਸ ਕਰ ਰਹੇ ਹੈਗੀਆਂ, ਜਦੋਂ ਅੱਜ ਸ਼ਹੀਦੇ ਆਜਮ ਸਰਦਾਰ ਭਗਤ ਸਿੰਘ ਦਾ। ਹੈਲੋ ਗਿੱਲ ਸਾਹਿਬ, ਤੁਸੀਂ, ਤੁਹਾਡੀ ਆਵਾਜ਼ ਬੰਦ ਹੋ ਗਈ। ਮੇਰਾ ਖਿਆਲ ਕੋਈ ਟੈਲੀਫੋਨ ਦੇ ਵਿੱਚ ਕੋਈ ਗੜਬੜ ਹੈ। ਤੁਸੀਂ ਵੀ ਯਾਨੀ ਕਿ ਟੈਲੀਫੋਨ ਸਾਨੂੰ ਕਾਲ ਕਰ ਸਕਦੇ ਹੈਗੇ, ਜਿਸ ਤਰ੍ਹਾਂ ਨੰਬਰ ਜਿਹੜਾ ਸਕਰੀਨ 'ਤੇ ਵੀ ਆ ਰਿਹਾ। ਹਾਂਜੀ, ਹੈਲੋ ਜੀ, ਕੌਣ ਤੇ ਜੀ, ਕਿੱਥੋਂ ਬੋਲਦੇ? ਵੈਲਕਮ ਹੈ ਜੀ। ਹੈਲੋ ਡਾਕਟਰ ਸਾਹਿਬ, ਮੈਂ ਸੀਤਲ ਸਿੰਘ ਗਿੱਲ ਰੈਸਟਰ ਤੋਂ ਬੋਲਦਾ ਸੀ। ਹਾਂਜੀ ਹਾਂਜੀ, ਆਪਣੇ ਗਿੱਲ ਸਾਹਿਬ ਕੀ ਕਹਿਣਾ ਚਾਹੋਗੇ? ਅੱਜ ਜਿਹੜਾ ਤੁਸੀਂ ਵਿਸ਼ਾ ਰੱਖਿਆ, ਬੜਾ ਬਹੁਤ ਹੀ ਜਿਹੜਾ ਸਮੇਂ ਦੇ ਢੁਕਵੀਂ ਜਿਹੜੀ ਆਵਾਜ਼ ਆ, ਹਾਂਜੀ, ਉਹਨੂੰ ਐਡਰੈਸ ਕਰਦਾ ਹੈਗਾ। ਜਦੋਂ ਅਸੀਂ ਅੱਜ ਸ਼ਹੀਦੇ ਆਜਮ ਸਰਦਾਰ ਭਗਤ ਸਿੰਘ ਨੂੰ ਯਾਦ ਕਰ ਰਹੇ ਹਾਂ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰ ਰਹੇ ਹਾਂ, ਤਾਂ ਮੈਨੂੰ ਉਹਨਾਂ ਦੇ ਜਿਹੜੇ ਆ ਆਪਣੇ ਭਰਾ ਨੂੰ ਛੋਟੇ ਵੀਰ ਕੁਲਤਾਰ ਨੂੰ, ਜਿਹੜੇ ਫਾਂਸੀ ਤੋਂ 20 ਦਿਨ ਪਹਿਲਾਂ ਇੱਕ ਖਤ ਲਿਖਿਆ ਸੀ, ਉਹਦੀਆਂ 17 ਯਾਦ ਆਉਂਦੀਆਂ ਹੈਗੀਆਂ। ਬਰਖਰਦਾਰ
हिम्मत नाल विद्या प्राप्त करनी ते सेहत दा ख्याल रखना जिहड़ा इहो ही हैगा कि अज साडे नौजवानां लई पंजाब दे की दुनिया भर दे लोकां दे लई इहो जवानी नूं इक संदेश आ कि नशियां तों वांझे हो जाओ अपनी सेहत दा ख्याल रखो जबकि अज दे अंकड़े जिहड़े दसदे आ तुहानूं सानूं मैनूं जाण के बड़ी हैरानी आउंदी आ कि 500 बिलियन डॉलर का जिहड़ा आ बिजनेस अज ड्रग का ही चलता है नैक्सट टू पेट्रोलियम बिजनेस से इहो ड्रग दे लोक है इस वे 190 मिलियन लोग जिहड़े आ जिहड़े दुनिया भर के विच ड्रग ना अडिक्टड है जिथों तक असीं पंजाब वल भी चलीए पंजाब की इस वेले सिचुएशन इहो हैगी आ कि कैप्टन अमरिंदर सिंह जिहड़ा पिछले इलैक्शन के गुटका साहब से हथ रख के भी एक कसमा खाते थे कि हाँ असी जरा ड्रग का जोड़ा है नशा मुक्त कर देवे पंजाब अज वो भी कह लग पाया गया कि मैं ये प्रोमिस नहीं किया मैं ये कहा मैं नशे का लक तोड़ दूंगा नशे का लक तोड़ दिता है पर ड्रग अज के जोड़े फिगर अंकड़े देखते हैं ड्रग उत्थे अज भी चलती हैगी आ भावें किसान अंदोलन ने ओहो गल्लां तों एक प्रेरित किया हैगा उत्थे लोकां नूं गभरूआं नूं उत्थे दी जवानी नूं ते इहदे तों इत्थों लगदा हैगा कि जिहड़ा अज जिहड़ा शहीद भगत सिंह दा जिहड़ा सुपना सीगा जिहड़ा एक समाज दे प्रति उहनां ने कहा कि समाज ही जिहड़ा आ इस वेले जे प्रेरित करदा हैगा उहनां नूं नशियां तों नशियां वल नूं इस समाज ही रिस्पोंसिबल हैगी आ इस पासे नूं गभरूआं नूं कि इत्थे दे लोकां नूं नशियां वल लैके जाणा जे इहो समाज दे विच कोई जिद्दां किसान अंदोलन ने एक नवीं भारत दे विच हिलजुल कायम कीती आ ते लोक अपने जिहड़े आ उहनां नूं पहलां तां हल दिसदा नहीं सीगा उहो नौजवान की किसान की खुदकुशियां दे रास्ते पैंदे सीगे अज उहो अपनी होनी का आप मालिक बन लई अपने फसलों का आप भा निश्चित करने लई उह लुट खसुट का कित्थों हो रही आ किहड़ियां इह सरकारां उहनां दा शोषण करदियां हैगियां उन्होंने जदों सही निशाना पछाण लिया है तो ड्रग नूं भी जिहड़ा आ उह एक पछे छड के इधर नूं प्रेरित हो रहे हैगे आ अज साडे वास्ते एक बहुत वड्डा इह हैगा इहनूं असीं कि इहो एक मैं असीं समझदे हाँ कि जिहड़ा एक समाज दे इह राज प्रबंध इदां दा हैगा उत्थे दीआं सरकारां तों अज जे कह दो आस रख लईए ਤੇ ਉਹ ਇਹ ਬਹੁਤ ਵੱਡਾ ਤਬਦੀਲੀ ਸਰਕਾਰਾਂ ਦੀ ਤਾਂ ਅੱਜ ਲੋੜ ਬਣੀ ਹੋਣਾ ਜਿੱਦਾਂ ਤੁਸੀਂ ਦੱਸਿਆ ਹਰ ਕੋਈ ਪਿੰਡ ਇਦਾਂ ਦਾ ਨਹੀਂ ਵੀ ਜਿੱਥੇ ਠੇਕੇ ਨਾ ਹੋਣ ਉਹਨਾਂ ਨੂੰ ਤਾਂ ਜਿੰਨੀ ਉਹ ਸ਼ਰਾਬ ਲੋਕ ਪੀਣਗੇ ਓਨੀ ਹੋਰ ਇਨਕਮ ਆਉਣੀ ਆ ਅੱਜ ਜਿਹੜਾ ਆ ਬੜੇ ਬੜੀ ਉਹ ਮੋਨੋਪੋਲੀ ਜਿਹੜੀ ਆ ਡਰੱਗ ਡੀਲਰਾਂ ਦੀ ਜੇ ਕਹਿ ਦਓ ਸਰਕਾਰਾਂ ਖਤਮ ਕਰ ਦੂਗੀਆਂ ਜਾਂ ਕੋਈ ਇਹੋ ਲੋਕਾਂ ਨੂੰ ਆਪ ਹੀ ਜਿਹੜਾ ਆ ਆਪਣੇ ਬਾਰੇ ਇਹੋ ਸੋਚਣਾ ਪੈਣਾ ਆ ਤੇ ਆਪਣਾ अपनी हैल्प आप ही करनी पैनी आ इहदे तों चेतन हो के तां सही जिहड़ी दिशा वल जिहड़ा हैगा काम करन जिहदे विच उहनां दे परिवारां दी भी भलाई उहनां दी उहदे विच इह हैगी आ सोशल समाज दी भलाई भी इहदे विच इह हैगी आ ते उहनां दा जिहड़ा शहीद भगत सिंह दा सुनेहा हैगा अपने भरा करतार नूं उस वेले ਉਹ ਅੱਜ ਸਾਨੂੰ ਯਾਦ ਰੱਖਣ ਦੀ ਲੋੜ ਹੈਗੀ ਆ ਤੇ ਵੀਰ ਜਿਹੜਾ ਉਹਨੇ ਆਪਣੇ ਛੋਟੇ ਵੀਰ ਨੂੰ ਕਿਹਾ ਤੇ ਹਾਂ ਵਿਦਿਆ ਦਾ ਖਿਆਲ ਵਿਦਿਆ ਪ੍ਰਾਪਤ ਕਰਨੀ ਤੇ ਸਿਹਤ ਦਾ ਖਿਆਲ ਕਰਨਾ ਇਹਦੇ ਲਈ ਅੱਜ ਤੱਕ ਤੁਹਾਡਾ ਜਿਹੜਾ ਲੇਖ ਆ ਬੜਾ ਢੁਕਮਾ ਆ ਤੇ ਅਸੀਂ ਸਾਰੇ ਆਪਣੇ ਸਮਾਜ ਦੇ ਸਾਰੇ ਆਪਣੇ ਜਿਹੜੇ ਵੀਰ ਭੈਣ ਨੌਜਵਾਨ ਬੱਚੇ ਸਾਡੇ ਸਾਰੇ ਸੁਣ ਰਹੇ ਹੈਗੇ ਆ ਉਹਨਾਂ ਨੂੰ ਇਹੋ ਹੀ ਕਹੀਏ ਕਿ ਜੇ ਤੁਸੀਂ ਵਧੀਆ ਐਜੂਕੇਸ਼ਨ ਲੈਂਦੇ ਆ ਵਧੀਆ ਕਿਤਾਬਾਂ ਪੜ੍ਹਦੇ ਆ ਆਪਣੀ ਸੋਚ ਵਧੀਆ ਬਣਾਉਂਦੇ ਆ ਇਹ ਇਸ ਡਰੱਗ ਤੋਂ ਇੱਦਾਂ ਦੀਆਂ ਜਿਹੜੀਆਂ ਸਮਾਜ ਨੂੰ ਅਲਾਮਤਾਂ ਹੈਗੀਆਂ ਉਹਨਾਂ ਤੋਂ ਬਚੇ ਰਵਾਂਗੇ ਤਾਂ ਸਹੀ ਦਿਸ਼ਾ ਵੱਲ ਨੂੰ ਜਿਹੜਾ ਹੈਗਾ ਅੱਜ ਸ਼ਹੀਦ ਭਗਤ ਸਿੰਘ ਨੂੰ ਅਸਲ ਵਿੱਚ ਸੱਚੀ ਸ਼ਰਧਾਂਜਲੀ ਇਹੋ ਹੀ ਹੈਗੀ ਆ ਜਿਹੜਾ ਕਿ ਜੇ ਅਸੀਂ ਇੱਧਰ ਨੂੰ ਤੁਰ ਪਈਏ ਤੇ ਹਰ ਇੱਕ ਗੱਲ ਨੂੰ ਕੁੱਖੀਏ ਪੜ੍ਹੀਏ ਵਿਚਾਰੀਏ ਅਤੇ ਆਪਣੀ ਸਿਹਤ ਦਾ ਖਿਆਲ ਰੱਖੀਏ ਇਹੋ ਤੁਹਾਡਾ
ਜਿਹੜਾ ਲੇਖ ਬਹੁਤ ਢੁਕਮਾ ਆ, ਬਹੁਤ ਤੁਹਾਡਾ ਧੰਨਵਾਦ। ਤੁਸੀਂ ਅੱਜ ਬਹੁਤ ਮੌਕੇ 'ਤੇ ਇਹੋ ਜਿਹਾ ਲੇਖ ਲੈ ਕੇ ਆਏ ਹਾਂ ਜਿਹਨੂੰ ਸਾਡੇ ਸਮਾਜ ਨੂੰ, ਸਮੁੱਚੇ ਵਰਗ ਨੂੰ ਇੱਧਰ ਨੂੰ ਧਿਆਨ ਦੇਣ ਦੀ ਲੋੜ ਆ। ਮੈਂ ਤੁਹਾਡਾ ਫਿਰ ਧੰਨਵਾਦ ਕਰਦਾ ਹਾਂ ਅਤੇ ਬਹੁਤ ਧੰਨਵਾਦ ਜੀ। ਥੈਂਕ ਯੂ ਜੀ, ਥੈਂਕ ਯੂ ਜੀ। ਇਹ ਤਾਂ ਸੀ ਜੀ ਮੇਰੇ ਵੱਡੇ ਵੀਰ ਸੀਤਲ ਸਿੰਘ, ਸੀਤਲ ਸਿੰਘ ਗਿੱਲ, ਛੋਟੇ ਵੀਰ ਆਪਣੇ ਲਿਸਟਰ ਤੋਂ, IWU ਦੇ ਇਹ ਲੀਡਰ ਹੈਗੇ ਆ ਅਤੇ ਬਹੁਤ ਹੀ ਵਧੀਆ ਪ੍ਰੋਗਰਾਮ ਰੇਡੀਓ 'ਤੇ ਵੀ ਕਰਦੇ ਹੈਗੇ ਆ, ਵੈਨਸਡੇ ਅਤੇ ਥਰਸਡੇ ਨੂੰ ਕੋਹਿਨੂਰ ਰੇਡੀਓ 'ਤੇ। ਅਤੇ ਤੁਸੀਂ ਇਹਨਾਂ ਦੇ ਵਿਚਾਰ ਜਿਹੜੇ ਹੈਗੇ ਆ ਸੁਣ ਹੀ ਲੈ ਲਿਓ ਵੀ ਕਿੰਨੇ ਪਾਏਦਾਰ ਹੈਗੇ ਆ ਅਤੇ ਕਿੰਨੇ ਯਾਨੀ ਜਿਹੜੇ ਹੈਗੇ ਆ ਉਹ ਪ੍ਰੋਗਰੈਸਿਵ ਹੈ। ਹੈਲੋ ਜੀ, ਕੌਣ ਤੇ ਜੀ, ਕਿੱਥੋਂ ਬੋਲਦੇ? ਵੈਲਕਮ ਹੈ ਜੀ। ਹੈਲੋ ਜੀ, ਗੁੱਡ ਈਵਨਿੰਗ। ਹਾਂਜੀ, ਗੁੱਡ ਈਵਨਿੰਗ ਜੀ। ਹੈਲੋ, ਮੈਂ ਇਜਾਜ਼ ਬੋਲ ਰਿਹਾ, ਮੇਰਾ ਨਾਮ ਮੁਹੰਮਦ ਇਜਾਜ਼। ਹਾਂਜੀ ਇਜਾਜ਼ ਜੀ, ਕੀ ਕਹਿਣਾ ਚਾਹੋਗੇ? ਮੈਂ ਦਰਅਸਲ ਕਾਫੀ ਦੇਰ ਹੋ ਗਈ, ਮੈਂ ਡਰੱਗ ਐਡਿਕਸ਼ਨ ਯੂਨਿਟ ਵਿੱਚ ਕੰਮ ਹੀ ਕਰਦਾ ਰਿਹਾ। ਅੱਛਾ ਜੀ, ਤੇ ਬੜਾ ਡਿਟੇਲ ਸਬਜੈਕਟ ਹੈ, ਤੁਸੀਂ ਥੋੜਾ ਜਿਹਾ ਜ਼ਿਕਰ ਕੀਤਾ ਹੈ ਤੇ ਹੁੰਦਾ ਹੈ ਹੈਬਿਚੁਏਸ਼ਨ, ਡਿਪੈਂਡੈਂਸ ਜਾਂ ਡਰੱਗ ਐਡਿਕਸ਼ਨ ਸਟੇਜਸ ਹੁੰਦੇ ਨੇ, ਫਿਰ ਉਹ ਬਲੱਡ ਯੂਰਿਨ ਵੀ ਟੈਸਟ ਕਰੀਦਾ ਹੈ ਤੇ ਕਈ ਡਰੱਗਸ ਹੁੰਦੀਆਂ ਨੇ ਮਸਲਨ ਕੋਕੇਨ, LSD, ਐਮਫੈਟਾਮੀਨ, ਓਪੀਆਈਡਸ ਵਗੈਰਾ, ਤੇ ਉਹ ਮਤਲਬ ਇਹਦੇ ਕਈ ਤਰੀਕੇ ਨੇ ਇਲਾਜ ਦੇ, ਵਿਦਡਰਾਅ ਸਿਮਟਮਸ ਬੈਡ ਕੰਪਨੀ ਜਾਂ ਪੀਅਰ ਪ੍ਰੈਸ਼ਰ ਜਾਂ ਇਸ ਤਰ੍ਹਾਂ ਮਤਲਬ ਆਦਤ ਪੈ ਜਾਂਦੀ ਹੈ। ਇਹ ਅਜਾਜ਼ ਸਾਹਿਬ, ਡਾਕਟਰ ਸਾਹਿਬ, ਇਹ ਆਪਣੀ ਏਸ਼ੀਅਨ ਕਮਿਊਨਿਟੀ ਵਿੱਚ ਵੀ ਕਾਫੀ ਡਰੱਗ ਦਾ ਬੋਲਬਾਲਾ ਹੈਗਾ ਜੀ। ਆਪਣੇ ਏਸ਼ੀਅਨ ਜਿਹੜੇ ਯੰਗ ਪੀਪਲ ਹੈ ਉਹ ਵੀ ਡਰੱਗ ਵਗੈਰਾ ਕਾਫੀ ਖਾਂਦੇ ਇੱਥੇ ਬੈਠੇ ਨੇ। ਹਾਂ, ਖਾਂਦੇ ਨੇ ਕਾਫੀ। ਤੇ ਕੰਪਨੀ ਇੱਕ ਕਹਿੰਦੇ ਨੇ ਇੱਕ ਮੱਛੀ ਸਾਰੇ ਤਲਾਬ ਨੂੰ ਕਰਦੀ ਹੈ ਤੇ ਉਹ ਇੱਕ ਬੰਦਾ ਜਿਹੜਾ ਕਰਦਾ ਵੇ ਦੂਸਰੇ ਆਪਣੇ ਸਾਥੀਆਂ ਨੂੰ ਵੀ ਨਾਲ ਲਾ ਲੈਂਦਾ ਹੈ। ਹਾਂਜੀ ਹਾਂਜੀ। ਤੇ ਫਿਰ ਇੱਕ ਆਦਤ ਪੈ ਜਾਂਦੀ ਹੈ, ਫਿਰ ਉਹ ਚੋਰੀਆਂ ਚਕਾਰੀਆਂ ਕਰਦੇ ਨੇ, ਕਾਰੋਬਾਰ ਕਰਦੇ ਨੇ, ਡਰੱਗ ਵੇਚਦੇ ਵੀ ਨੇ, ਵੇਚਣ 'ਚ ਬੜਾ ਇਹਨਾਂ ਨੂੰ ਹੁੰਦਾ, ਕਾਰੋਬਾਰ 'ਚ ਫਾਇਦਾ ਹੋਏਗਾ, ਵੱਡੀਆਂ ਵੱਡੀਆਂ ਕਾਰਾਂ ਨਾਲ ਖਰੀਦ ਲੈਂਦੇ ਨੇ, ਬਿਲਕੁਲ ਬਿਲਕੁਲ, ਡਰੱਗ ਵੇਚ ਵਾਚ ਕੇ। ਤੇ ਕਾਫੀ ਮਤਲਬ ਇਹ ਬਿਮਾਰੀ ਕਾਫੀ ਏਸ਼ੀਅਨ ਲੋਕਾਂ 'ਚ ਕਾਫੀ ਫੈਲੀ ਦੀ ਹੈ। ਹੈਲੋ, ਹਾਂਜੀ ਹਾਂਜੀ, ਸੁਣ ਰਿਹਾ ਜੀ, ਸੁਣ ਰਿਹਾ ਮੈਂ। ਹਾਂਜੀ, ਤੇ ਡਰੱਗ ਐਡਿਕਸ਼ਨ ਤੇ ਬੜੀ ਮਤਲਬ ਆਮ ਏਸ਼ੀਅਨ ਲੋਕਾਂ 'ਚ ਬੜੀ, ਵਾਲਦਿਆਂ ਨੂੰ ਮੋਨੀਟਰ ਕਰਨਾ ਚਾਹੀਦਾ ਕਿ ਕਿਹੜੇ ਲੋਕਾਂ ਨਾਲ ਮਿਲਦੇ ਗਿਲਦੇ ਨੇ ਬੱਚੇ, ਕੀ ਕਿਸ ਤਰ੍ਹਾਂ ਦੀ ਕੰਪਨੀ ਹੈ, ਕਿਉਂਕਿ ਕਾਰੋਬਾਰ ਵੀ ਚੱਲ ਪਿਆ, ਕਈ ਲੋਕਾਂ ਨੇ ਮਤਲਬ ਡਰੱਗ ਵੇਚਦੇ ਵੀ ਨੇ। ਇਹ ਡਾਕਟਰ ਸਾਹਿਬ, ਇਹ ਦੇਖਿਆ ਮੈਂ ਕੁਛ ਘਰਾਂ ਵਿੱਚ ਵੀ ਜਿਹੜੀ ਹੈਗੀ ਆ ਅਫੀਮ ਵਗੈਰਾ ਅਤੇ ਜਿਹੜੀ ਕੈਨਵਸ ਵਗੈਰਾ ਉਗਾਉਂਦੇ ਹੈ ਇੱਥੇ। ਹੈਲੋ, ਤੁਹਾਡੀ ਗੱਲ ਨਹੀਂ ਸਮਝ ਲੱਗੀ। ਮੈਂ ਕਹਿੰਦਾ ਵੀ ਇੱਥੇ ਘਰਾਂ ਵਿੱਚ ਵੀ ਇਹਦੇ ਪਲਾਂਟਸ ਜਾਣੀ ਕਿ ਇਹਨਾਂ ਨੇ ਪੁਲਿਸ ਨੇ ਫੜੇ ਹੈ, ਕਈ ਜਗ੍ਹਾ 'ਤੇ ਉਗਾਉਂਦੇ ਹੈਗੇ ਉਹਨੂੰ ਘਰ ਵਿੱਚ ਹੀ। ਹਾਂਜੀ, ਘਰਾਂ 'ਚ ਹੀ ਹੁੰਦੇ ਨੇ, ਮਤਲਬ ਵੈਸੇ ਬਿਹੇਵੀਅਰ ਨਾਲ ਪਤਾ ਲੱਗ ਜਾਂਦਾ ਕਿ ਜੇ ਐਡਵਾਂਸ ਸਟੇਜ 'ਤੇ ਡਾਇਗਨੋਸਿਸ ਪਹੁੰਚ ਜਾਏ ਤਾਂ ਉਹ ਫਿਰ ਕਾਫੀ ਉਹ ਪਤਾ ਲੱਗ ਜਾਂਦਾ ਉਹਦੀ ਆਦਤਾਂ ਤੋਂ, ਉਹਦੀ ਹਰਕਤਾਂ ਤੋਂ ਕਿ ਐਡਿਕਟ ਹੈਗਾ। ਉਹਦੇ ਸਟੇਜਿਸ ਹੁੰਦੇ ਨੇ, ਮੋਨੀਟਰ ਕਰਦੇ ਨੇ, ਲੇਕਿਨ ਅਗਲੀ ਸਟੇਜ ਕੰਟਰੋਲ ਡਰੱਗ ਟ੍ਰੀਟਮੈਂਟ ਹੁੰਦੀ ਹੈ ਜਾਂ ਵਿਦਡਰਾਅ ਸਿਮਟਮ ਕਰਕੇ ਕੋਈ ਪਲੇਸੀਬੋ ਵਗੈਰਾ ਨਾਲ ਕੰਟਰੋਲ ਹੋ ਸਕਦਾ, ਲੇਕਿਨ ਅਗਰ ਜ਼ਿਆਦਾ ਐਡਵਾਂਸ ਹੋ ਜਾਏ ਤਾਂ ਜ਼ਰਾ ਇਲਾਜ ਜਿਹੜਾ ਮੁਸ਼ਕਿਲ ਹੋ ਜਾਂਦਾ। ਥੈਂਕ ਯੂ ਜੀ, ਥੈਂਕ ਯੂ ਇਜਾਜ਼ ਸਾਹਿਬ। ਇਹ ਤਾਂ ਸੀ ਜੀ ਡਾਕਟਰ ਮੁਹੰਮਦ ਅਜ਼ਾਜ਼ ਹੋਣੀ ਬਰਮਿੰਗਮ ਤੋਂ। ਬੜੀ ਦੇਰ ਬਾਅਦ ਕਾਲ ਇਹਨਾਂ ਦੀ ਅੱਜ ਆਈ ਹੈਗੀ ਆ ਅਤੇ ਤੁਸੀਂ ਵੀ ਸਾਨੂੰ ਟੈਲੀਫੋਨ ਕਾਲ ਕਰਕੇ ਆਪਣੇ ਵਿਚਾਰ ਸਾਡਾ ਸਾਂਝੇ ਕਰ ਸਕਦੇ ਤਾਂ ਕਿ ਸੰਵਾਦ ਵਿੱਚ ਆ ਜਾ ਸਕੇ। ਜਿਹੜੀ ਗੱਲ ਸੀਤਲ ਸਿੰਘ ਗਿੱਲ ਹੋਣਾਂ ਨੇ ਵੀ ਕੀਤੀ ਸੀ ਬੜੀ ਵਧੀਆ ਸੀ ਗੱਲ, ਕਿਉਂਕਿ ਜੇ ਅਸੀਂ ਭਗਤ ਸਿੰਘ ਹੋਣਾਂ ਦੀ ਗੱਲ ਕਰੀਏ ਤਾਂ ਭਗਤ ਸਿੰਘ ਕਿਤਾਬਾਂ ਬਹੁਤ ਪੜ੍ਹਦਾ ਸੀ, ਅਸੀਂ ਪੰਜਾਬੀ ਯਾਨੀ ਕਿ ਬੜੀਆਂ ਘੱਟ ਪੰਜਾਬੀ ਕਿਤਾਬਾਂ ਪੜ੍ਹਦੇ ਹਾਂ, ਨੌਲੇਜ ਅਸੀਂ ਸਾਨੂੰ ਬੜਾ ਘੱਟ ਹੈਗਾ, ਹਜੇ ਵੀ ਮੇਰਾ ਖਿਆਲ 20-25% ਤੋਂ ਜ਼ਿਆਦਾ ਯਾਨੀ ਕਿ ਸਾਡੇ ਲੋਕ। ਹੈਲੋ ਜੀ, ਕੌਣ ਤੇ ਜੀ, ਕਿੱਥੋਂ ਬੋਲਦੇ? ਵੈਲਕਮ ਹੈ ਜੀ। ਡਾਕਟਰ ਸਾਹਿਬ, ਗੁੱਡ ਈਵਨਿੰਗ, ਗਗਨ ਬੋਲ ਰਿਹਾ ਜੀ, ਕੋਮੈਂਟਰੀ ਤੋਂ। ਹਾਂਜੀ ਗਗਨ ਜੀ, ਕੀ ਕਹਿਣਾ ਚਾਹੋਗੇ? ਡਾਕਟਰ, ਸਭ ਤੋਂ ਪਹਿਲਾਂ ਸ਼ਰਧਾਂਜਲੀ ਸਾਡੇ ਸ਼ਹੀਦਾਂ ਨੂੰ। ਹਾਂਜੀ, ਸ਼ਰਧਾਂਜਲੀ ਦੇ ਨਾਲ ਨਾਲ ਮੈਨੂੰ ਦੁੱਖ ਵੀ ਬਹੁਤ ਗਿਆ। ਹਾਂਜੀ ਹਾਂਜੀ, ਕਿ ਜੇ ਸਾਡੇ ਸ਼ਹੀਦਾਂ ਨੂੰ ਮੁੜ ਕੇ ਆਉਣ ਤਾਂ ਉਹ ਸ਼ਰਮ ਨਾਲ ਦੁਬਾਰਾ ਮਰ ਜਾਣ। ਬਿਲਕੁਲ ਬਿਲਕੁਲ, ਜੇ ਦੇਸ਼ ਨੇ ਉਹਨੀ ਕਲਪਨਾ ਕੀਤੀ ਸੀ ਜਿਹਦੇ ਲਈ ਉਹ ਸੂਲੀਆਂ ਤੇ ਚੜੇ, ਜਿਸ ਦੇਸ਼ ਲਈ ਉਹ ਜਿਸ ਜਵਾਨਾਂ ਲਈ ਉਹ ਸੂਲੀਆਂ ਦੇ ਉੱਪਰ ਚੜ ਗਏ, ਅਸੀਂ ਕੀਤਾ ਕੀ ਉਹਦੇ ਲਈ?
ਬਿਲਕੁਲ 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 ਜਿਹੜੇ ਗੁਰੂ ਸਾਨੂੰ ਸਮਝਾਉਂਦੇ ਚਲ ਗਏ ਅਸੀਂ ਉਹਨਾਂ ਲਈ ਕੀ ਕੀਤਾ ਅਸੀਂ ਹਰ ਚੀਜ਼ ਨੂੰ ਭੰਡਾ ਬਣਾ ਕੇ ਰੱਖ ਲਿਆ ਸ਼ਹੀਦਾਂ ਦਾ ਦਿਨ ਆਉਂਦਾ ਅਸੀਂ ਸ਼ਰਧਾਂਜਲੀ ਪ੍ਰੋਗਰਾਮ ਕਰ ਲੈਂਦੇ ਮੇਲੇ ਮਨਾ ਲੈਂਦੇ ਉਹਨਾਂ ਦਾ ਸ਼ਹੀਦਾਂ ਦਿਲ ਮਨਾ ਲੈ ਬਾਅਦ ਮੇਰੇ ਖਿਆਲ ਦੇ ਨਾਲ ਸਾਡੇ ਤੋਂ ਵੱਡਾ ਡਰਾਮੇ ਬਾਅਦ ਕੋਈ ਹੈ ਨੀ ਦੁਨੀਆ ਚ ਇਹ ਗੱਲ ਜਿਹੜੀ ਆ ਜਿਹੜੀ ਗੱਲ ਹੋਈ ਲੜਕੀਆਂ ਵਾਲੀ ਬਿਲਕੁਲ ਨਸ਼ਿਆਂ ਦਾ ਕਾਰਨ ਵੀ ਸਾਡਾ ਸੱਭਿਆਚਾਰ ਆ ਅਸੀਂ ਬਹੁਤ ਮਾਣਨਾ ਕਹਿੰਦੇ ਅਸੀਂ ਜੱਟ ਆ ਬਈ ਅਸੀਂ ਬੋਤਲ ਖੋਲ ਲਈ ਬਈ ਦਾਰੂ ਪੀ ਲਈ ਬਈ ਆ ਜਾਓ ਬਈ ਮੁਰਗੇ ਖਾ ਲਏ ਪਰ ਫਿਰ ਕੀ ਹੋ ਰਿਹਾ ਸਮਾਜ ਨੂੰ ਇਹ ਦੇਖੋ ਤੁਸੀਂ ਮੈਂ ਇਹ ਗੱਲ ਇਸ ਕਰਕੇ ਕਰ ਰਿਹਾ ਕਿ ਮੈਂ ਇਹਨਾਂ ਕੰਮਾਂ ਤੋਂ ਬਚਦਾ ਬਚਦਾ ਬੜੀ ਮੁਸ਼ਕਲ ਨਾਲ ਬਚਿਆ ਸੀ ਅੱਛਾ ਜੀ ਮੈਂ ਕਾਲਜ ਯੂਨੀਵਰਸਿਟੀ ਜਦੋਂ ਜਲੰਧਰ ਇੰਡੀਆ ਪੜ੍ਹਿਆ ਹਾਂਜੀ ਤੁਹਾਨੂੰ ਹਰ ਹਰ ਪਲ ਤੋਂ ਬੰਦੇ ਮਿਲਦੇ ਜਿਹੜੇ ਤੁਹਾਨੂੰ ਕਹਿੰਦੇ ਆ ਜਾ ਬਈ ਆ ਜਾ ਡਿਪੈਂਡ ਕਰੋ ਤੁਸੀਂ ਆਪਣੇ ਦਿਮਾਗ ਨੂੰ ਵਰਤਣਾ ਕਿੱਦਾਂ ਤੁਹਾਡੀ ਭਾਈ ਦਾ ਤਾਂ ਫਾਇਦਾ ਜੇ ਤੁਸੀਂ ਬਚ ਜਾਓ ਇਹਨਾਂ ਕੰਮਾਂ ਤੋਂ ਤਾਂ ਬਿਲਕੁਲ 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 ਇਹ ਨਿਸ਼ਾਨੀ ਮੇਰੇ ਖਿਆਲ ਦੇ ਨਾਲ ਸਾਡੇ ਪੜ੍ਹੇ ਕਿਸੇ ਹੁਣ ਦੀ ਨਿਸ਼ਾਨੀ ਹੈ ਨੀ ਜੋ ਅਸੀਂ ਕਰਦੇ ਹਾਂ ਜਿਹੜਾ ਕੁੜੀਆਂ ਦੀ ਡੈਥ ਹੋਈ ਉਹ ਵੀ ਦੇਖੋ ਉਹ ਕੋਈ ਸੱਭਿਆਚਾਰ ਦੀ ਕਮੀ ਆ ਸਾਡੇ ਵਿੱਚ ਬਿਲਕੁਲ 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 ਸਾਡੇ ਵਿੱਚ ਨਾ ਜਿਹੜਾ ਆਕੜ ਦਾ ਕਿੱਲਾ ਇੰਨਾ ਘੱਟ ਹੋਇਆ ਧੋਣ ਦੇ ਵਿੱਚ ਵੀ ਅਸੀਂ ਧੋਣ ਨੀ ਕਰ ਰਹੇ ਨੀ ਸੋ ਮੇਰੀ ਗੱਲ ਫਿਰ ਉੱਥੇ ਆ ਜਾਂਦੀ ਹੁੰਦੀ ਹਰ ਵਾਰੀ ਕਿ ਸਾਨੂੰ ਇੰਨਾ ਅਮੀਰ ਵਿਰਸਾ ਮਿਲਿਆ ਪਰ ਅਸੀਂ ਨੌਨ ਸੈਂਸ ਨਾਲ ਸਾਰਾ ਕੁਛ ਗਵਾਈ ਜਾਂਦੇ ਹਾਂ ਗਗਨਦੀਪ ਹੋਣੀ ਕਵਿੰਟਰੀ ਤੋਂ ਜਿਹੜੇ ਸਾਡੇ ਇੱਥੇ ਪ੍ਰੈਜੈਂਟਰ ਵੀ ਸੀਗੇ ਅਤੇ ਕੁਛ ਸਿਹਤ ਨਾ ਠੀਕ ਹੋਣ ਕਰਕੇ ਅੱਜ ਕੱਲ੍ਹ ਨਹੀਂ ਪ੍ਰੈਜੈਂਟੇਸ਼ਨ ਕਰ ਰਹੇ ਹੈਗੇ ਅਤੇ ਹੋਪਫੁਲੀ ਛੇਤੀ ਯਾਨੀ ਕਿ ਸਾਨੂੰ ਦੁਬਾਰਾ ਫਿਰ ਜਿਹੜਾ ਹੈਗਾ ਆਪਣੇ ਪ੍ਰੋਗਰਾਮ ਦਿਆ ਕਰਨਗੇ ਤੁਸੀਂ ਵੀ ਜਿਹੜਾ ਹੈਗਾ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕੀਤੀ ਟੈਲੀਫੋਨ ਕਾਲ ਕਰਕੇ ਅਤੇ ਆਪਣਾ ਵਿਚਾਰ ਸਾਨੂੰ ਸਾਂਝੇ ਕਰ ਸਕਦੇ ਸੰਵਾਦ ਜਾ ਸਕਦੇ ਹੈਗੇ ਹਾਂ ਕਿਉਂਕਿ ਮਸਲਾ ਡਰੱਗ ਦਾ ਜਿਹੜਾ ਹੈਗਾ ਉਹ ਇੱਥੇ ਪੱਛਮੀ ਮੁਲਕਾਂ ਵਿੱਚ ਵੀ ਬਹੁਤ ਸਾਰਾ ਹੈ ਅਤੇ ਹੈਲੋ ਜੀ ਕੌਣ ਤੇ ਜੀ ਕਿੱਥੋਂ ਬੋਲਦੇ ਵੈਲਕਮ ਹੈ ਜੀ ਹੈਲੋ ਜੀ ਹਾਂਜੀ ਹਾਂਜੀ ਹਰੀਸ਼ ਬਲੋਤਰਾ ਮੈਂ ਬਲਵੀਰ ਬੋਲਦਾ ਹਾਂਜੀ ਬਲਵੀਰ ਜੀ ਕੀ ਕਹਿਣਾ ਚਾਹੋਗੇ ਇਸ ਡਰੱਗ ਦੇ ਮਸਲੇ ਤੇ ਅੱਜ ਡਰੱਗ ਦੇ ਮਸਲੇ ਤੇ ਹਰੀਸ਼ ਉੱਥੇ ਦਾ ਨਾ ਬਾਬਾ ਕਹਿੰਦੇ ਹੁੰਦੇ ਵੀ ਉਹ ਨਿਰਾਲਾ ਹੀ ਇੱਥੇ ਦਾ ਹਾਂਜੀ ਹਾਂਜੀ ਉੱਥੇ ਦਾ ਡਰੱਗ ਇੰਨੀ ਵੱਧ ਚੁੱਕੀ ਆ ਸਕੂਲਾਂ ਕਾਲਜਾਂ ਦੇ ਵਿੱਚ ਖਾਸ ਕਰਕੇ ਕਾਲਜਾਂ ਦੇ ਵਿੱਚ ਹਾਂਜੀ ਹਾਂਜੀ ਉਹ ਜਿਹੜਾ ਡਰੱਗ ਮੁੰਡਾ ਕੁੜੀ ਨਹੀਂ ਨਾ ਖਾਂਦਾ ਉਹਨੂੰ ਕਹਿੰਦੇ ਤੂੰ ਤਬੈਕੋ ਵਾਲੇ ਆ ਅੱਛਾ ਇਹਦਾ ਮਤਲਬ ਉਹਨਾਂ ਨੇ ਲਫ਼ਜ਼ ਯੂਜ਼ ਕਰਦੇ ਵੀ ਤੂੰ ਤਾਂ ਪਿੰਡੂ ਆ ਸਿੱਧੇ ਹੀ ਕਹਿੰਦੇ ਆ ਉਹ ਤੇ ਉਹ ਉੱਥੇ ਪਹਿਲਾਂ ਤਾਂ ਉੱਥੇ ਇਹਨਾਂ ਨੇ ਬੰਦੇ ਰੱਖੇ ਆ ਜਿਹੜੇ ਕਿ ਫ੍ਰੀ ਦਿੰਦੇ ਆ ਤੁਹਾਨੂੰ ਅੱਛਾ ਜੀ ਜਦੋਂ ਫਿਰ ਤੁਸੀਂ ਡਰੱਗ ਕਰਨਾ ਹੋ ਕੇ ਸ਼ੁਰੂ ਕਰ ਲੈਂਦੇ ਫਿਰ ਕਹਿੰਦੇ ਜੀ ਮੁੱਲ ਲੈ ਕੇ ਖਾਓ ਅੱਛਾ ਫਿਰ ਉਸ ਤੋਂ ਬਾਅਦ ਜਦੋਂ ਮੁੱਲ ਲੈ ਕੇ ਖਾਂਦੇ ਹੋ ਤੁਸੀਂ ਫਿਰ ਪੈਸੇ ਵੀ ਤੁਹਾਨੂੰ ਪਤਾ ਚਾਹੀਦੇ ਆ ਬਿਲਕੁਲ ਤੇ ਚੋਰੀਆਂ ਠੱਗੀਆਂ ਘਰ ਦੇ ਭਾਂਡੇ ਇਹ ਕਰਦੇ ਆ ਕੰਮ ਅੱਛਾ ਉੱਥੇ ਨਾ ਪ੍ਰੋਬਲਮ ਇਹ ਹੈ ਕਿ ਕੁੜੀਆਂ ਤੇ ਕੋਈ ਸ਼ੱਕ ਨੀ ਕਰਦਾ ਕੁੜੀਆਂ ਇਹ ਕੰਮ ਚ ਜਾਏ ਪਈਆਂ ਨੇ ਵੇਚਣ ਦੇ ਖਾਸ ਕਰਕੇ ਬਿਲਕੁਲ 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 ਕੁੜੀਆਂ ਨੂੰ ਪੁਲਿਸ ਵੀ ਘੱਟ ਰੋਕਦੀ ਹੈ ਉਹ ਪੁਲਿਸ ਵਾਲੇ ਡਰਦੇ ਵੀ ਜੇ ਕਿਸੇ ਕੁੜੀ ਨੇ ਰੋਕ ਲਿਆ ਤਾਂ ਮਤਲਬ ਹੋਰ ਨਾ ਸਬਾ ਹੋਵੇ ਵਾਧੂ ਅੱਛਾ ਕੁੜੀਆਂ ਜੇ ਪਹਿਲਾਂ ਤਾਂ ਆਮ ਡਰੱਗ ਕਰਦੀਆਂ ਨੇ ਫਿਰ ਜਿਹੜੇ ਡਰੱਗ ਸਪਲਾਇਰ ਆ ਉਹਨਾਂ ਨੂੰ ਕਹਿੰਦੇ ਹੁਣ ਤੁਸੀਂ ਵੇਚਣੀ ਸ਼ੁਰੂ ਕਰੋ ਬਿਲਕੁਲ ਪਰ ਉੱਥੇ ਚਾਰ ਪੈਸੇ ਜ਼ਿਆਦਾ ਆਉਣਗੇ ਅੱਛਾ ਫਿਰ ਕੀ ਕਰਦੀ ਡਰੱਗ ਵੇਚਦੀਆਂ ਨੇ ਨਾਲੇ ਖਾਂਦੀਆਂ ਨੇ ਮਤਲਬ ਆਪਦੇ ਦਾ ਘਰ ਉਜਾੜਦੀ ਤੇ ਨਾਲ ਲੋਕਾਂ ਦੇ ਘਰ ਵੀ ਉਜਾੜਦੀਆਂ ਬਿਲਕੁਲ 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 ਤੇ ਮਤਲਬ ਉੱਥੇ ਨਾ ਇਸ ਨੂੰ ਨੱਥ ਨਹੀਂ ਪਾਉਂਦੇ ਹੈਗਾ ਕੋਈ ਵੀ ਮਤਲਬ ਪੋਲੀਟੀਕਲ ਪਾਰਟੀ ਕੋਈ ਵੀ ਆ ਉਹਨਾਂ ਨੂੰ ਪੈਸੇ ਹੀ ਇਸ ਗੱਲ ਤੋਂ ਆਉਂਦੇ ਆ ਵੱਡੇ ਵੱਡੇ ਡੀਲਰ ਉਹਨਾਂ ਦੇ ਨਾਲ ਰਲੇ ਹੋਏ ਆ ਤੇ ਬਸ ਉਹ ਵਿੱਚੀ ਜਾਂਦੇ ਖਾਈ ਜਾਂਦੇ ਉੱਥੇ ਤਾਂ ਬਸ ਫਿਰ ਇਹਦਾ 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 ਬਲਵੀਰ ਜੀ ਪੰਜਾਬ ਦਾ ਫਿਰ ਬਣੂਗਾ ਕੀ ਉੱਥੇ ਬਣਨਾ ਬਣਨਾ ਕੀ ਇਹਦਾ ਕੁਛ ਨਹੀਂ ਬਣਨਾ ਉੱਥੇ ਤਾਂ ਫਾਰ ਦੇ ਟਾਈਮ ਵੀ ਆ ਉਸ ਕੁਛ ਨਹੀਂ ਹੋਣਾ ਹੈਗਾ ਬਸ ਉੱਥੇ ਤਾਂ ਕੋਈ ਏਦਾਂ ਦਾ ਹੀ ਚਾਹੀਦਾ ਹੈਗਾ ਵੀ ਜਿਹੜਾ ਕਿ ਇਹਨਾਂ ਨੂੰ ਪਤਾ ਕੀ ਛੋਟੀਆਂ ਮੱਛੀਆਂ ਨੂੰ ਕੋਈ ਨਹੀਂ ਫੜਦਾ ਮਤਲਬ ਸਾਰੇ ਫੜਦੇ ਵੱਡੀ ਮੱਛੀ ਮਗਰ ਕੋਈ ਨੀ ਪੈਂਦਾ ਉਹ ਜੇ ਵੱਡੇ ਮਗਰਮੱਛ ਬੈਠੇ ਨਾ ਉੱਥੇ ਜਿੰਨੇ ਚਿਰ ਉਹਨਾਂ ਦੇ ਲਕੇਰ ਪੈਂਦੀ ਹੈ ਕੰਮ ਖਤਮ ਨੀ ਹੋਣਾ ਤੇ ਉਹਨਾਂ ਦੇ ਲਕੇਰ ਪਾਉਣੀ ਬੜੀ ਮੁਸ਼ਕਲ ਹੈਗੀ ਆ ਉੱਥੇ ਤਾਣਾ ਬਾਣਾ ਹੀ ਏਦਾਂ ਦਾ ਹੋਇਆ ਵੀ ਉਹਨਾਂ ਦੇ ਲਕੇਰ ਪਾਉਣੀ ਬਹੁਤ ਜ਼ਿਆਦਾ ਔਖੀ ਹੋਈ ਆ ਤੇ ਜਿਹੜੀਆਂ ਪਾਰਟੀਆਂ ਹੈਗੀਆਂ ਨੇ ਉਹ ਪੈਸੇ ਲੈਂਦੀਆਂ ਉਹਨਾਂ ਤੋਂ ਆਹ ਹੁਣ ਇਲੈਕਸ਼ਨ ਆਉਣੀਆਂ ਆਉਣ ਵਾਲੀਆਂ ਨੇ ਦੇਖੋ ਤੇ ਕੀ ਖੇਡ ਹੋ ਰਹੀ ਆ ਤੇ ਬਲਵੀਰ ਜੀ ਜਿਹੜੇ ਇਹ ਡੇਰੇ ਵੀ ਚੱਲੇ ਨੇ ਉਹਨਾਂ ਉੱਥੇ ਵੀ ਨਸ਼ੇ ਨੁਸ਼ੇ ਬੜੇ ਚੱਲੇ ਤੁਸੀਂ ਪੁੱਛੋ
ਤੁਸੀਂ ਤਾਂ ਜਿਹੜਾ ਭੰਗ ਨੀ ਹੈਗੀ ਜਿਹੜੇ ਲਹਿੰਗਾ ਦੇ ਡੇਰੇ ਖਾਸ ਕਰਕੇ ਉਹ ਭੰਗ ਰਗੜ ਕੇ ਤਪੈ ਰਹੇ ਤੇ ਮੁੜ ਕੇ ਉੱਥੇ ਟੱਲੀ ਖੜਕਾ ਦਿੰਦੇ ਆ ਉਹ ਆਸੇ ਪਾਸੇ ਜਿੰਨੇ ਅਮਲੀ ਆ ਸਾਰੇ ਉੱਥੇ ਪੀਣ ਚਲੇ ਜਾਂਦੇ ਆ ਮੈਂ ਯੰਗ ਕੁੜੀਆਂ ਜਾਣੀ ਕਿ ਘਰ ਦੇ ਜਿਹੜੇ ਲੋਕ ਹੈਗੇ ਉਹ ਚੜ ਕੇ ਆਉਂਦੇ ਹੈ 16-17 ਸਾਲ ਦੀ ਨਸ਼ਿਆਂ ਦਾ ਕੰਮ ਯਾਨੀ ਕਿ ਉੱਥੇ ਵੀ ਬਹੁਤ ਜ਼ਿਆਦਾ ਉੱਥੇ ਵੀ ਫ੍ਰੀ ਨਸ਼ਾ ਹੈਗਾ ਨਸ਼ਾ ਉੱਥੇ ਵਾਲਾ ਟੀਕਿਆਂ ਦਾ ਨਸ਼ਾ ਕਰਦੇ ਆ ਤੁਸੀਂ ਬਸ ਬਲੀਵ ਨਹੀਂ ਕਰਨਾ ਉੱਥੇ ਕੀ ਕਰਦੇ ਆ ਕੀ ਨਹੀਂ ਕਰਦੇ ਉਹ ਸੁਣ ਕੇ ਵੀ ਹੈਰਾਨ ਹੋ ਜਾਈਦਾ ਕਈ ਵਾਰੀ ਵੀ ਆ ਵੀ ਨਸ਼ਾ ਕਰਦੇ ਉੱਥੇ ਪਰ ਇਹ ਆਪਣੇ ਬਲਵੀਰ ਜੀ ਜਾਨੀ ਕਿ ਜਿਹੜੇ ਭਗਤ ਸਿੰਘ ਰਾਜਗੁਰੂ ਸੁਖਦੇਵ ਜਿਹੜੇ ਜਿਹਨਾਂ ਸ਼ਹੀਦਾਂ ਦਿਨ ਵੀ ਆਪਾਂ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹੈਗੇ ਹਾਂ ਜਿਹਨਾਂ ਨੂੰ ਅੱਜ ਜਿਹੜਾ ਸੀ ਫਾਂਸੀ ਚਾੜ੍ਹਤਾ ਗਿਆ ਸੀਗਾ ਵੀ ਉਹ ਵੀ ਨੌਜਵਾਨ ਸੀ ਅਤੇ ਇਹ ਵੀ ਨੌਜਵਾਨ ਹੈ ਬਿਲਕੁਲ ਬਿਲਕੁਲ ਜੋ ਇਹਨਾਂ ਨੇ ਸੁਪਨੇ ਲਏ ਸੀਗੇ ਉਹ ਤਾਂ ਇਹਨਾਂ ਨੇ ਮਤਲਬ ਵਿੱਚ ਹੀ ਰਹਿ ਗਏ ਉਦਾਂ ਇਹ ਤਾਂ ਦੂਜੇ ਪਾਸੇ ਨੂੰ ਕਹਿੰਦੇ ਹੁੰਦੇ ਨੇ ਗੋਰੇ ਕੱਢਦੇ ਤੇ ਕਾਲੇ ਆ ਇੱਥੇ ਆ ਗਏ ਤੇ ਨਾਲ ਹੀ ਦੇਖੋ ਨਾ ਪਿੱਛੇ ਜਾਨੀ ਕਿ ਜਿਹੜਾ ਇਸੇ ਹਫ਼ਤੇ ਜਿਹੜੀਆਂ ਦੋ ਬੱਚੀਆਂ ਸੀਗੀਆਂ ਉਹ ਪਿੰਡ ਦੇ ਸਰਪੰਚ ਦੇ ਬਿਲਕੁਲ ਹਾਂਜੀ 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 ਇਹ ਰਾਜਗੁਰੂ ਸੁਖਦੇਵ ਜਾਨੀ ਕਿ ਜਿਹੜਾ ਸੀਗਾ ਇਹ ਵੀ ਇਹ ਤਿੰਨਾਂ ਹੀ ਜਿਹੜੀ ਸ਼ਹੀਦੀ ਸੀਗੀ ਉਹ ਜਾਨੀ ਕਿ ਬਿਲਕੁਲ ਅਜਾਈ ਗਈ ਇਹ ਲੱਗਦੀ ਹੈ ਉਹਨਾਂ ਦੀ ਮਤਲਬ ਕਿ ਕਿਸੇ ਦੇ ਕੋਈ ਮੁੱਲ ਨਹੀਂ ਪਾਇਆ ਉੱਥੇ ਦੀ ਗਵਰਨਮੈਂਟ ਤਾਂ ਹਜੇ ਤੱਕ ਉਹਨਾਂ ਨੂੰ ਸ਼ਹੀਦ ਨਹੀਂ ਮੰਨਦੀ ਬਿਲਕੁਲ ਬਿਲਕੁਲ ਉਹ ਹਜੇ ਤੱਕ ਵੀ ਉਹਨਾਂ ਨੂੰ ਮਤਲਬ ਕਹਿੰਦੀ ਇਹ ਮਤਲਬ ਅੱਤਵਾਦੀ ਸੀਗੇ ਉਹਨਾਂ ਦੇ ਜਿਹੜੇ ਸੁਪਨੇ ਸੀ ਵਿਚਾਰ ਵਿੱਚ ਹੀ ਰਹਿ ਗਏ ਚਲੋ ਓਕੇ ਬਲਵੀਰ ਜੀ ਬਹੁਤ ਮਿਹਰਬਾਨੀ ਓਕੇ ਜੀ ਬਲਵੀਰ ਇਹ ਤਾਂ ਸੀ ਬਲਵੀਰ ਫਰਵਾਹਾ ਜੀ ਜਿਹੜੇ ਗਲਾਸਗੋ ਤੋਂ ਸਕੋਟਲੈਂਡ ਤੋਂ ਜਿਹਨਾਂ ਨੇ ਫੋਨ ਸੀ ਕੀਤਾ ਅਤੇ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਬਹੁਤ ਵਾਰੀ ਕਰ ਚੁੱਕਾ ਹੈਗਾ ਇਹ ਜਿਹੜੀ ਸ਼ਹੀਦੀ ਹੈਗੀ ਇਹ ਤਿੰਨੇ ਸਾਡੇ ਸਿਰਮੌਰ ਸ਼ਹੀਦ ਹੋਏ ਹੈਗੇ ਆ ਸ਼ਹੀਦ ਭਗਤ ਸਿੰਘ ਰਾਜਗੁਰੂ ਅਤੇ ਸੁਖਦੇਵ ਅਤੇ ਇਹ ਯਾਨੀ ਕਿ ਬਹੁਤ ਜ਼ਰੂਰੀ ਹੈਗਾ ਵੀ ਅਸੀਂ ਇਹਨਾਂ ਤਿੰਨਾਂ ਸ਼ਹੀਦਾਂ ਦਾ ਯਾਨੀ ਕਿ ਜਿਹੜਾ ਨਾਂ ਲਈਏ ਅਤੇ ਚਾਹੇ ਯਾਨੀ ਕਿ ਜਦੋਂ ਮੈਂ ਦੇਖਿਆ ਹੈਗਾ ਜਦੋਂ ਯਾਨੀ ਕਿ ਉਹਨਾਂ ਦੇ ਭਗਤ ਸਿੰਘ ਦੇ ਜਿਹੜੇ ਰਿਸ਼ਤੇਦਾਰ ਹੈਗੇ ਆ ਉਹਨਾਂ ਦਾ ਭਾਂਜਾ ਜੀ ਜਦੋਂ ਗੱਲ ਕਰਦੇ ਉਹ ਵੀ ਤਿੰਨਾਂ ਦੀਨਾਂ ਦੀ ਗੱਲ ਕਰਦੇ ਹੈਗੇ ਆ ਸੋ ਇਸ ਕਰਕੇ ਬਹੁਤ ਜ਼ਰੂਰੀ ਹੈਗਾ ਅਤੇ ਅਸੀਂ ਇਹਨਾਂ ਤਿੰਨਾਂ ਸ਼ਹੀਦਾਂ ਨੂੰ ਜਿਹੜੀ ਸ਼ਰਧਾਂਜਲੀ ਅੱਜ ਅਰਪਣ ਕਰਦੇ 23rd March ਨੂੰ ਅਤੇ ਨਾਲ ਦੀ ਯਾਨੀ ਕਿ ਗੱਲ ਇਹ ਵੀ ਕਹਿ ਦਵਾਂ ਕਿ ਅਵਤਾਰ ਪਾਸ਼ ਵੀ ਯਾਨੀ ਕਿਹੜਾ ਸਾਡਾ ਸੀ ਉਹਨੂੰ ਵੀ ਜਿਹੜਾ ਸਾਡਾ ਬਹੁਤ ਟੌਪ ਦਾ ਕਵੀ ਸੀ ਉਹਨੂੰ ਵੀ ਅੱਜ ਹੀ ਸ਼ਹੀਦ ਇਹਨਾਂ ਨੇ ਕੀਤਾ ਸੀਗਾ ਖਾਲਿਸਤਾਨੀਆਂ ਨੇ ਅਤੇ ਅਸੀਂ ਉਹਨਾਂ ਨੂੰ ਵੀ ਸ਼ਰਧਾਂਜਲੀ ਭੇਟ ਕਰਦੇ ਹੈਲੋ ਜੀ ਕੌਣ 'ਤੇ ਜੀ ਕਿੱਥੋਂ ਬੋਲਦੇ ਹਾਂ ਵੈਲਕਮ ਹੈ ਜੀ ਹੈਲੋ ਹਰੀਸ਼ ਜੀ ਗੁੱਡ ਈਵਨਿੰਗ ਮੈਂ ਪਾਲ ਬੋਲ ਰਿਹਾ ਕੁਐਂਟਰੀ ਤੋਂ ਹਾਂਜੀ ਪਾਲ ਜੀ ਕੀ ਕਹਿਣਾ ਚਾਹੋਗੇ ਤੁਸੀਂ ਅੱਜ ਦੇ ਦਿਨ ਹਾਂ ਜੀ ਪਹਿਲਾਂ ਤਾਂ ਮੈਂ ਇਹ ਕਹਾਂਗਾ ਕਿ ਵੀ ਤੁਹਾਡਾ ਪ੍ਰੋਗਰਾਮ ਬਹੁਤ ਵਧੀਆ ਹੁੰਦਾ ਬਹੁਤ ਵਧੀਆ ਤੁਸੀਂ ਲੇਖ ਲਿਖਦੇ ਹੋ ਫਿਰ ਉਹ ਸਾਨੂੰ ਬਹੁਤ ਵਧੀਆ ਸੁਣਾਉਂਦੇ ਹੋ ਥੈਂਕ ਯੂ ਤੇ ਉਹ ਇੱਕ ਕਹਿੰਦੇ ਆ ਸ਼ੇਰ ਸੀਗਾ ਕੁਛ ਲੋਕ ਵੋ ਹੋਤੇ ਹੈ ਜੋ ਚਲਤੇ ਹੈ ਜ਼ਮਾਨੇ ਕੇ ਸਾਥ ਸਾਥ ਇੱਕ ਲੋਕ ਵੋ ਹੋਤੇ ਹੈ ਜੋ ਬਦਲ ਦਿੱਤੇ ਹੈ ਜ਼ਮਾਨੇ ਕੋ ਸੋ ਤੁਸੀਂ ਉਹ ਜੋ ਕਿ ਜ਼ਮਾਨੇ ਨੂੰ ਬਦਲਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਥੈਂਕ ਯੂ ਪਾਲ ਜੀ ਬਹੁਤ ਵਧੀਆ ਲੱਗਦਾ ਜੀ ਥੈਂਕ ਯੂ ਤੇ ਬਾਕੀ ਮੈਂ ਤੁਹਾਡਾ ਸ਼ੁਰੂ ਚ ਨਹੀਂ ਸੁਣਿਆ ਲੇਖ ਮਿਸ ਹੋ ਗਿਆ ਮੈਥੋਂ ਤੇ ਪਰ ਮੈਂ ਥੋੜਾ ਜਿਹਾ ਅੰਦਾਜ਼ਾ ਲਾਇਆ ਆ ਤੇ ਪਹਿਲਾਂ ਤਾਂ ਜਿਹੜੇ ਵੀ ਸ਼ਹੀਦ ਨੇ ਆਪਣੇ ਤੇ ਉਹਨਾਂ ਸਾਰਿਆਂ ਨੂੰ ਪ੍ਰਣਾਮ ਵਿੱਚ ਹੀ ਪਾਸ਼ ਰਾਜਗੁਰੂ ਸੁਖਦੇਵ ਸ਼ਹੀਦ ਭਗਤ ਸਿੰਘ ਤੇ ਭਗਤ ਸਿੰਘ ਦੀ ਜਿਹੜੀ ਇਹ ਗੱਲ ਬਹੁਤ ਹੁੰਦੀ ਹੈ ਕਿ ਵੀ ਉਹ ਇੰਨੀ ਨਿੱਕੀ ਕਿਤਾਬਾਂ ਪੜ੍ਹ ਜਾਣੀਆਂ ਤੇ ਉਹ ਸਾਡੇ ਲਈ ਬਹੁਤ ਵਧੀਆ ਸੇਧ ਵਾਲੀ ਤੇ ਉਹ ਇਹ ਚੀਜ਼ ਦਾ ਸਾਨੂੰ ਉਹਨਾਂ ਨੇ ਹਰ ਗੱਲ ਦਾ ਇਸੇ ਕਰਕੇ ਉਹਨਾਂ ਕੋਲ ਜਵਾਬ ਸੀਗਾ ਉਹਨਾਂ ਨੇ ਗਿਆਨ ਕਿਤਾਬਾਂ ਨੂੰ ਹਾਸਲ ਕੀਤਾ ਤੇ ਸੋ ਇਸ ਉਹ ਭਗਤ ਸਿੰਘ ਤੋਂ ਸਾਨੂੰ ਏਦਾਂ ਦੀ ਜਿਹੜੀ ਸਿੱਖਿਆ ਲੈਣੀ ਚਾਹੀਦੀ ਹੈ ਛੋਟੇ ਹੁੰਦਿਆਂ ਤੋਂ ਹੀ ਇਸ ਘਰ ਚ ਗੱਲ ਜ਼ਰੂਰ ਕਰਨੀ ਚਾਹੀਦੀ ਹੈ ਟੋਪਿਕ ਤੇ ਗੱਲ ਕਰੀਏ ਕਿ ਵੀ ਸਕੂਲਾਂ ਚ ਵੀ ਐ ਹੁੰਦਾ ਜਾਂ ਆਲੇ ਦੁਆਲੇ ਕੀ ਵਾਪਰਿਆ ਆ ਤੇ ਉਹ ਜਿਹੜੇ ਨਸ਼ਿਆਂ ਦੇ ਸਿੱਟੇ ਰਿਜ਼ਲਟ ਜਿਹੜੇ ਨੇ ਤੇ ਉਹ ਦੱਸੇ ਜਾਣ ਤਾਂ ਜੋ ਜਿਹੜੇ ਅਸੀਂ ਆਪਣੇ ਬੱਚਿਆਂ ਨੂੰ ਆਪ ਹੀ ਬਚਾ ਸਕਦੇ ਹਾਂ ਨਹੀਂ ਤੇ ਕਿਉਂਕਿ ਸਰਕਾਰਾਂ ਦੀਆਂ ਨੀਤਾਂ ਨਹੀਂ ਹੈਗੀਆਂ ਜਿੰਨਾ ਚਿਰ ਉਹਨਾਂ ਦੇ ਨੀਤਾਂ ਨਹੀਂ ਹੈਗੀਆਂ ਤੇ ਉਹਨਾਂ ਚਿਰ ਇਹ ਕੰਮ ਕਦੇ ਵੀ ਨਹੀਂ ਰੁਕਣੇ ਤੇ ਬਾਕੀ ਉਹੀ ਆ ਕਿ ਵੀ ਨੌਜਵਾਨੀ ਜਿਹੜੀ ਆ ਉਹ ਅੱਜ ਕੱਲ੍ਹ ਟ੍ਰੈਂਡ ਫੋਲੋ ਕਰਦੀ ਆ
ਤੇ ਸ਼ੌਂਕ ਸ਼ੌਂਕ ਚ ਲੱਗ ਜਾਂਦੇ ਆ ਤੇ ਹੋਰ ਵੀ ਬਹੁਤ ਸਾਰੇ ਕਾਰਨ ਨੇ ਕੋਈ ਕਹਿੰਦਾ ਹੈ ਕਿ ਗਮਨ ਬਣਾਉਣੀ ਇਹ ਲੈਣੀ ਚਾਹੀਦੀ ਆ ਹਾਂਜੀ ਪਾਲ ਜੀ ਜਿਹੜੀ ਗੱਲ ਬਹੁਤ ਦੁੱਖ ਵਾਲੀ ਹੈ ਇਹ ਹੈ ਲੈ ਵੀ ਦੇਖੋ ਭਗਤ ਸਿੰਘ ਰਾਜਗੁਰੂ ਸੁਖਦੇਵ ਅਤੇ ਹੋਰ ਸਾਡੇ ਬਹੁਤ ਸਾਰੇ ਨੌਜਵਾਨ ਜਿਹੜੇ ਸ਼ਹੀਦ ਹੋਏ ਹੈਗੇ ਆ ਉਹ ਵੀ ਨੌਜਵਾਨ ਸੀਗੇ ਜਾਣੀ ਕਿ ਚਾਹੇ ਆਪਾਂ ਕਰਤਾਰ ਸਿੰਘ ਸਰਾਭਾ ਦੀ ਗੱਲ ਕਰ ਲਈਏ ਜਾਣੀ ਕਿ ਉਹ ਸਾਰੇ ਬੰਦੇ ਬੜੇ ਨੌਜਵਾਨ ਸੀ ਅਤੇ ਅੱਜ ਦਾ ਨੌਜਵਾਨ ਤੁਸੀਂ ਦੇਖੋ ਅਤੇ ਉਦੋਂ ਦੇ ਨੌਜਵਾਨ ਜਾਣੀ ਕਿ ਦੇਖੋ ਕਿੰਨਾ ਫਰਕ ਹੈ ਬਿਲਕੁਲ ਬਿਲਕੁਲ ਜੀ ਬਿਲਕੁਲ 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 ਤੁਹਾਡੀ ਸੰਗਤ 'ਤੇ ਵੀ ਡਿਪੈਂਡ ਆ ਜੀ ਹਰੀਸ਼ ਜੀ ਤੁਹਾਡੀ ਮਤਲਬ ਤੁਸੀਂ ਇੱਕ ਚੰਗੀ ਸੁਸਾਇਟੀ ਚੰਗੇ ਪਾਸੇ ਨੂੰ ਤੁਰਦੇ ਆ ਅਤੇ ਚੰਗੇ ਵਿਚਾਰ ਮਿਲਦੇ ਆ ਅਤੇ ਤੁਸੀਂ ਆਪਣਾ ਪਰਿਵਾਰ ਵੀ ਆਲਾ ਦੁਆਲਾ ਚੰਗਾ ਕਰਨ ਦੀ ਕੋਸ਼ਿਸ਼ ਕਰੋਗੇ ਅਤੇ ਸੋ ਇਹ ਸੰਗਤ ਦਾ ਵੀ ਬਹੁਤ ਅਸਰ ਆ ਅਤੇ ਬਾਕੀ ਇਲੈਕਟ੍ਰੋਨਿਕ ਮੀਡੀਆ ਦਾ ਜ਼ਮਾਨਾ ਆ ਇਹਦੇ ਵੀ ਮਤਲਬ ਸਾਰਾ ਪ੍ਰੋਫਿਟ ਦੇ ਕੰਮ ਚੱਲ ਰਹੇ ਨੇ ਹਨਾ ਬਹੁਤ ਹੀ ਵਧੀਆ ਅਤੇ ਬੜੀ ਰੈਵੋਲੂਸ਼ਨਰੀ ਕਵਿਤਾ ਲਿਖਦੇ ਹੈਗੇ ਆ ਬਹੁਤ ਬਹੁਤ ਧੰਨਵਾਦ ਪ੍ਰੀਤਮਪਾਲ ਜੀ ਅਤੇ ਯਾਨੀ ਕਿ ਜਿਹੜੀ ਗੱਲ ਮੈਨੂੰ ਬੜੀ ਟੁੰਬਦੀ ਹੈ ਚਾਹੇ ਆਪਾਂ ਅਵਤਾਰ ਪਾਸ਼ ਦੀ ਵੀ ਗੱਲ ਕਰੀਏ ਕਿਉਂਕਿ ਉਹਨਾਂ ਦਾ ਵੀ ਅੱਜ ਦੇ ਦਿਨ ਹੀ ਖਾਲਿਸਤਾਨੀਆਂ ਨੇ ਮਰਡਰ ਕਰਤਾ ਸੀਗਾ ਸਾਡਾ ਬਹੁਤ ਰੈਵੋਲੂਸ਼ਨਰੀ ਪੋਇਟ ਸੀਗਾ ਅਤੇ ਮੇਰਾ ਦੋਸਤ ਵੀ ਸੀ ਪਰਸਨਲੀ ਦੋਸਤ ਸੀ ਇਸ ਕਰਕੇ ਵੀ ਯਾਨੀ ਕਿ ਸਾਨੂੰ ਬਹੁਤ ਜ਼ਿਆਦਾ ਮੈਨੂੰ ਰੰਜਿਸ਼ ਹੈ ਜਿਹੜੀ ਯਾਨੀ ਕਿ ਗੱਲ ਯੂਥ ਦੀ ਕਰ ਰਹੇ ਹੈਗੇ ਆ ਹੈਲੋ ਜੀ ਕੌਣ ਤੇ ਜੀ ਕਿੱਥੋਂ ਬੋਲਦੇ ਹਾਂ ਜੀ ਹੈਲੋ ਜੀ ਡਾਕਟਰ ਸਾਹਿਬ ਹਾਂਜੀ ਬਲਬੀਰ ਰਾਜ ਬੋਲਦੇ ਬਲਬੀਰ ਜੀ ਕੀ ਕਹਿਣਾ ਚਾਹੋਗੇ ਤੁਸੀਂ ਅੱਜ ਦੇ ਸਾਰੇ ਮਸਲੇ ਬਾਰੇ ਬੜੀ ਮੁਸ਼ਕਿਲ ਨਾਲ ਕਾਰ ਲੱਗੀ ਆ ਹਾਂਜੀ ਥੈਂਕ ਯੂ ਜੀ ਤੇ ਬਸ ਮਸਲਾ ਤੁਹਾਡਾ ਇੱਦਾਂ ਹੈ ਬਈ ਤੁਸੀਂ ਹਮੇਸ਼ਾ ਹੀ ਜਗਾਉਣ ਦੀ ਕੋਸ਼ਿਸ਼ ਕਰਦੇ ਆ ਹਾਂਜੀ ਖਾਮੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰਦੇ ਬਹੁਤ ਵਧੀਆ ਪ੍ਰੋਗਰਾਮ ਆ ਥੈਂਕ ਯੂ ਜੀ ਥੈਂਕ ਯੂ ਡਾਕਟਰ ਸਾਹਿਬ ਜਿਹੜਾ ਡਰੱਗ ਦੀ ਗੱਲ ਹੈ ਨਾ ਚਾਹੇ ਉਹ ਜਾਣਾ ਹੋਵੇ ਤੇ ਚਾਹੇ ਉਹ ਨੌਜਵਾਨ ਹੋਣ ਜਿਹੜੇ ਵੀ ਇਹਦੀ ਲਪੇਟ ਵਿੱਚ ਆ ਜਾਂਦੇ ਔਖੇ ਹੀ ਕਰਦੇ ਆ ਉਹ ਸਮਝ ਲਓ ਵੀ ਪਰਿਵਾਰ ਹੀ ਤਬਾਹ ਹੋ ਜਾਂਦਾ ਪਰਿਵਾਰ ਕੀ ਸਾਰਾ ਸੁਸਾਇਟੀ ਖਰਾਬ ਹੋ ਜਾਂਦੀ ਹੈਗੀ ਸਾਰਾ ਯਾਨੀ ਕਿ ਬਿਲਕੁਲ ਹੀ ਆਲਾ ਦੁਆਲਾ ਯਾਨੀ ਕਿ ਜਿਹੜਾ ਉਹ 'ਤੇ ਵੀ ਬੜਾ ਪ੍ਰਭਾਵ ਪੈਂਦਾ ਇਸ ਚੀਜ਼ ਦਾ ਬਿਲਕੁਲ ਪਰ ਜਿਹੜੇ ਜਿਹੜੇ ਉਹਨਾਂ ਦੇ ਆਪਣੇ ਬੱਚੇ ਜਾਂ ਬਾਲ ਬੱਚੇ ਜਿਹਨਾਂ ਨਾਲ ਉਹਨਾਂ ਦਾ ਲਿੰਕ ਹੁੰਦਾ ਉਹਨਾਂ ਦਾ ਤਾਂ ਬਿਲਕੁਲ ਹੀ ਨਾ ਇਨਕਮ ਸੋਰਸ ਵਗੈਰਾ ਸਾਰੇ ਖਤਮ ਹੋ ਜਾਂਦੇ ਹੈ ਸਭ ਤੋਂ ਜ਼ਿਆਦਾ ਵਿਚਾਰੀ ਉਹ ਸਫ਼ਰ ਕਰਦੀ ਹੈ ਜਿਹੜੀ ਉਹਨਾਂ ਲੜ ਲੱਗੀ ਹੁੰਦੀ ਜਾਂ ਉਹਨਾਂ ਦੀ ਮਾਂ ਹਾਂ ਸਾਰਾ ਸਾਰਾ ਦਿਨ ਉਹਨੂੰ ਧੁੱਪ ਜਿਹਾ ਹੋਇਆ ਰਹਿਣਾ ਮੁੰਡਾ ਜਿਹਾ ਪਿਆ ਰਹਿਣਾ ਤਾਂ ਕੋਈ ਕੰਮ ਕਾਰ ਨਹੀਂ ਕਰਨਾ ਤਾਂ ਕੋਈ ਸੁਰਤ ਨਹੀਂ ਉਹਨੂੰ ਰਹਿਣੀ ਤੇ ਫਿਰ ਹਾਲਤ ਫਿਰ ਤੁਹਾਨੂੰ ਪਤਾ ਹੀ ਹੈ ਵੀ ਕਿੱਦਾਂ ਦੀ ਹੋ ਜਾਂਦੀ ਹੈਗੀ ਆ ਤੇ ਦੂਜੀ ਗੱਲ ਇਹ ਹੈਗੀ ਆ ਵੀ ਪਹਿਲਾਂ ਅਸੀਂ ਆਪਣੇ ਸ਼ਹੀਦਾਂ ਨੂੰ ਵੀ ਸ਼ਰਧਾਂਜਲੀ ਦੇ ਲਈਏ ਵੀ ਭਗਤ ਸਿੰਘ ਜੀ ਰਾਜਗੁਰੂ ਸੁਖਦੇਵ ਜਿਹਨਾਂ ਦੇ ਅੱਜ ਦੇ ਦਿਨ ਜਿਹਨਾਂ ਨੂੰ ਫਾਂਸੀ ਦੀ ਸਜ਼ਾ ਜਿਹੜੀ ਉਹ ਹੋਈ ਸੀਗੀ ਤੇ ਉਹਨਾਂ ਨੂੰ ਅਸੀਂ ਸ਼ਰਧਾਂਜਲੀ ਵੀ ਭੇਂਟ ਕਰਦੇ ਹਾਂ ਜੀ ਹਾਂਜੀ ਥੈਂਕ ਯੂ ਥੈਂਕ ਯੂ ਹਾਂ ਕਈ ਵਾਰੀ ਯਾਦ ਨਹੀਂ ਰਹਿੰਦਾ ਹੈਗਾ ਤੇ ਬਾਕੀ ਗੱਲ ਡਾਕਟਰ ਸਾਹਿਬ ਇਹ ਜਿਹੜੀਆਂ ਡਰੱਗਾਂ ਤਾਂ ਹੈਗੀਆਂ ਕਰਦਾ ਬੰਦਾ ਪਰ ਇਹਦੇ ਨਾਲ ਜਿਹੜੀਆਂ ਬਿਮਾਰੀਆਂ ਫੈਲਦੀਆਂ ਨਾ ਛੂਤ ਦੀਆਂ ਬਿਮਾਰੀਆਂ ਖਾਸ ਕਰਕੇ ਉਹਦੀਆਂ ਫੈਲਦੀਆਂ ਕਿਉਂਕਿ ਜਿਹੜੇ ਇਹ ਡਰੱਗੀ ਮੈਂ ਦੇਖਿਆ ਜਿੰਨਾ ਵੀ ਅੱਜ ਤੱਕ ਦਾ ਤਾਣਾ ਬਾਣਾ ਦੇਖਿਆ ਇਹਨਾਂ ਦਾ ਜੋ ਆਪਾਂ ਇੰਡੀਆ ਤੋਂ ਵੀ ਦੇਖਦੇ ਰਹਿੰਦੇ ਸਿਸਟਮ ਬਈ ਆਉਂਦੀਆਂ ਰਹਿੰਦੀਆਂ ਗੱਲਾਂ ਬਾਤਾਂ ਉਹਨਾਂ 'ਚ ਇਹ ਪਤਾ ਲੱਗਦਾ ਵੀ ਜਿਹੜੇ ਇਹਨਾਂ ਦੇ ਭਾਂਡਾ ਟੀਂਡਾ ਵੀ ਉਹ ਵੀ ਜਾਂ ਸੇਮ ਹੀ ਯੂਜ਼ ਕਰਦੇ ਰਹਿੰਦੇ ਆ ਦੋ ਚਮਚੇ ਵਗੈਰਾ ਉਹਨਾਂ ਵਿੱਚ ਡਰੱਗ ਇਹ ਗਰਮ ਕਰਦੇ ਆ ਜਾਂ ਕੀ ਕਰਦੇ ਮੈਨੂੰ ਉਹਦਾ ਪਤਾ ਨਹੀਂ ਕੋਈ ਚਿੱਟਾ ਕਹਿੰਦਾ ਆ ਕੋਈ ਸੁੰਘਣ ਵਾਲੀ ਦਵਾਈ ਕਹਿੰਦਾ ਆ ਕੋਈ ਗੋਲੀਆਂ ਕਹਿੰਦਾ ਆ ਹਨਾ ਤਾਂ ਔਰ ਇਹ ਬੜੀ ਸੌਖੀ ਉੱਥੇ ਮਿਲ ਵੀ ਜਾਂਦੀਆਂ ਇਹ ਫਾਰਮੇਸੀਆਂ ਤੋਂ ਮਿਲ ਜਾਂਦੀਆਂ ਜਿੱਥੋਂ ਕਿ ਮਿਲਣੀਆਂ ਨਹੀਂ ਚਾਹੀਦੀਆਂ ਉਹਦਾ ਉਹਨਾਂ ਦਾ ਕੰਮ ਹੁੰਦਾ ਵੀ ਇਹ ਮਤਲਬ ਕੰਟਰੋਲਡ ਡਰੱਗ ਹੁੰਦੀਆਂ ਆ ਬਲਬੀਰ ਜੀ ਮੈਂ ਹੈਰਾਨ ਹੋਇਆ ਇੱਥੇ ਕੁਛ ਸਟੂਡੈਂਟਸ ਨੂੰ ਮੈਂ ਜਾਣਦਾ ਜਿਹੜੇ ਇੱਥੇ ਆਏ ਸੀਗੇ ਉਹ ਉਹਨਾਂ ਨੇ ਡੋਡਿਆਂ ਦੇ ਬੋਰੇ ਲਿਆਂਦੇ ਜਿੱਦਾਂ ਆਪਾਂ ਆਲੂਆਂ ਦੇ ਬੋਰੇ ਦੇ ਯਾਨੀ ਕਿ ਜਾਂ ਜਿਹੜੇ ਹੈਗੇ ਆ ਪਿਆਜ਼ਾਂ ਦੇ ਬੋਰੇ ਘਰ ਲੈ ਕੇ ਉਹਨੇ ਇੱਦਾਂ ਉਹ ਬੋਰਾ ਰੱਖਿਆ ਉਹਨਾਂ ਨੇ ਇੱਥੇ ਜੀ ਇੱਥੇ ਦੀ ਗੱਲ ਕਰਦਾ ਡੋਡਿਆਂ ਦੀ ਯੈਸ ਇੱਥੇ ਹੈਗੇ ਹਾਂਜੀ ਇੱਥੇ ਵੀ ਹੈਗੇ ਬਹੁਤ ਹਾਂਜੀ ਹਾਂਜੀ ਤੇ ਪਤਾ ਲੱਗਦਾ ਰਹਿੰਦਾ ਗੱਲਾਂ ਬਾਤਾਂ ਤੋਂ ਪਰ ਉਹ ਚਲੋ ਹੁਣ ਅਸੀਂ ਉਹਨਾਂ ਨੂੰ ਕੀ ਕਹਿ ਸਕਦੇ ਆਪਣੇ ਆਪ ਹੀ ਸਮਝ ਲੈਣਾ ਚਾਹੀਦਾ ਵੀ ਗਲਤ ਆ ਕਈ ਬਹੁਤ ਸਾਰੇ ਮੁੰਡੇ ਹੈਗੇ ਆ ਨੌਜਵਾਨ ਉਹ ਜਾਣੀ ਇਕੱਲੇ ਕਹਿ ਰਹੇ ਵੀ ਇੱਥੇ ਆਇਓ ਹੈਗੇ ਆ ਨਾਲੇ ਅੱਛਾ ਇਹਦੇ ਨਾਲ ਹੀ ਬਲਬੀਰ ਜੀ ਯਾਨੀ ਗੱਲ ਇਹ ਵੀ ਹੈ ਲੈ ਵੀ ਕੈਨੇਡਾ ਵਿੱਚ ਤਾਂ ਇਹਨਾਂ ਗੱਲਾਂ ਕਰਕੇ ਡਰੱਗ ਕਰਕੇ ਖਾਸ ਕਰਕੇ ਸਰੀ ਵਿੱਚ ਕਤਲ ਕੀਤੇ ਹੈਗੇ ਲੋਕਾਂ ਦੇ ਬਿਲਕੁਲ ਆਉਂਦੀਆਂ ਰਹਿੰਦੀਆਂ ਖਬਰਾਂ ਹਾਂਜੀ ਡਾਕਟਰ ਸਾਹਿਬ ਇਹ ਪੰਜਾਬੀਆਂ ਦੀ ਝੰਡੀ ਹੈ ਉੱਥੇ ਨਾਲੇ ਇਸ ਕੰਮ 'ਚ ਹਾਂਜੀ ਤੇ ਆਉਂਦੀਆਂ ਰਹਿੰਦੀਆਂ ਖਬਰਾਂ ਆਪਾਂ ਹੋਰ ਵੀ ਮੁਲਕਾਂ ਤੋਂ ਕਾਫੀ ਸਾਰਾ ਜਿੱਥੇ ਜਿੱਥੇ ਵੀ ਆਪਣੇ ਲੋਕ ਖਾਸ ਕਰਕੇ ਉੱਥੇ ਤੇ ਅੱਤ ਵੀ ਹੋਰ ਤਰ੍ਹਾਂ ਦੀ ਕਰਦੇ ਆ ਆਪਾਂ ਬਿਲਕੁਲ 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 ਜਿਹੜੀ
ਬੜੀ ਉੱਚੀ ਉੱਚੀ ਗਾਣੇ ਲਾਉਣੇ ਜਾਂ ਇੱਦਾਂ ਦੀ ਗੱਲਾਂ ਬਾਤਾਂ ਬਿਲਕੁਲ ਇਹ ਗਾਣਿਆਂ ਵਿੱਚ ਵੀ ਹਥਿਆਰਾਂ ਦੀਆਂ ਗੱਲਾਂ ਡਰੱਗ ਦੀਆਂ ਗੱਲਾਂ ਬਦਮਾਸ਼ੀ ਦੀਆਂ ਗੱਲਾਂ ਯਾਨੀ ਕਿਹੜਾ ਹੈਗਾ ਚੱਕ ਨੂੰ ਤੇ ਫਲਾਣੀ ਧਮਕਾਣੀ ਇਹ ਇਹ ਕਿਹੋ ਜਿਹਾ ਸੱਭਿਆਚਾਰ ਇਹ ਬਿਲਕੁਲ ਬਿਲਕੁਲ ਹਾਂਜੀ ਤੇ ਇਹਦੇ ਨਾਲ ਡਾਕਟਰ ਸਾਹਿਬ ਜਿਹੜਾ ਜਿਹੜੀਆਂ ਬਿਮਾਰੀਆਂ ਨਾ ਖਤਰਨਾਕ ਜਿਹੜੀਆਂ ਬਿਮਾਰੀਆਂ ਡਰੱਗ ਤੋਂ ਕਰਦੇ ਹੀ ਹੁੰਦੇ ਆ ਤੁਰਤ ਨਹੀਂ ਰਹਿੰਦੀ ਸਾਰਾ ਦਿਨ ਪਰ ਉਹਦੇ ਨਾਲ ਜਿਹੜਾ ਬਿਮਾਰੀਆਂ ਨਾ ਹੈਪੇਟਾਈਟਿਸ ਏ ਬੀ ਸੀ ਵਰਗੀਆਂ ਜਿਹੜੀ ਹੈਗੀ ਆ ਤਾਂ ਹੋਰ ਮੈਂਟਲ ਹੈਲਥ ਦੀਆਂ ਬਿਮਾਰੀਆਂ ਵੀ ਲੱਗਦੀਆਂ ਇਹ ਬਿਮਾਰੀਆਂ ਲੱਗਦੀਆਂ ਔਰ ਦੂਜੇ ਲੋਕਾਂ ਨੂੰ ਵੀ ਲਾਉਂਦੇ ਆ ਬਿਲਕੁਲ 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 ਔਰ ਉਹਨਾਂ ਦੇ ਜਿਹੜੇ ਪਾਰਟਨਰ ਹੁੰਦੇ ਉਹਨਾਂ ਤੱਕ ਬਿਮਾਰੀਆਂ ਚਲ ਜਾਂਦੀਆਂ ਹੈਗੀ ਬਿਲਕੁਲ ਬਿਲਕੁਲ ਆਈ ਅਗਰੀ ਯੈਸ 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 ਬਹੁਤ ਸੌਖੀਆਂ ਬਿਮਾਰੀਆਂ ਚਲ ਜਾਂਦੀਆਂ ਕਿਉਂਕਿ ਹੱਥ ਦਾ ਇਕੱਠੇ ਰਹਿਣਾ ਲਿੰਕ ਹੁੰਦਾ ਨਾਲ ਉਹਨਾਂ ਦੇ ਤੇ ਉਹ ਜਾਨੀ ਇਹ ਵੀ ਬਹੁਤ ਵੱਡਾ ਇੱਕ ਇਹਦਾ ਹੈਗਾ ਘਾਟਾ ਵੀ ਜਾਨੀ ਉਹ ਨਾ ਤਾਂ ਉਸ ਬੰਦੇ ਨੂੰ ਛੱਡ ਸਕਦੇ ਦੂਰ ਜਾ ਸਕਦੇ ਉੱਥੋਂ ਤੇ ਰਹਿਣਾ ਵੀ ਉਸ ਪਰਿਵਾਰ ਦੇ ਵਿੱਚ ਇਹ ਹੁੰਦਾ ਬਲਵੀਰ ਜੀ ਆਪਣਾ ਬਲਵੀਰ ਜੀ ਬਹੁਤ ਮਿਹਰਬਾਨੀ ਟਾਈਮ ਆਪਣਾ ਹੋ ਗਿਆ ਬਹੁਤ ਤੁਹਾਡੀ ਮਿਹਰਬਾਨੀ ਤੁਸੀਂ ਬਹੁਤ ਟਰਾਈ ਕੀਤੀ ਅਤੇ ਤੁਹਾਨੂੰ ਯਾਨੀ ਕਾਲ ਮਿਲ ਗਈ ਮੈਂ ਬਹੁਤ ਧੰਨਵਾਦੀ ਹੈਗਾ ਕਿਉਂਕਿ ਟਾਈਮ ਨਹੀਂ ਹੈਗਾ ਤੁਹਾਨੂੰ ਪਤਾ ਹੈ ਕਿਉਂਕਿ ਤੁਸੀਂ ਆਪ ਪ੍ਰੈਜੈਂਟਰ ਹੈਗੇ ਹਾਂ ਬਹੁਤ ਬਹੁਤ ਮਿਹਰਬਾਨੀ ਇਹ ਤਾਂ ਸੀ ਜੀ ਇਹ ਬਲਵੀਰ ਰਾਏ ਹੁਣੀ ਜਿਹੜਾ ਇੱਥੇ ਸਾਡੇ ਪ੍ਰੈਜੈਂਟਰ ਹੈਗੇ ਆ ਅਤੇ ਉਹ ਪ੍ਰੋਗਰਾਮ ਮੰਡੇ ਨੂੰ ਦਿੰਦੇ ਹੈਗੇ ਆ ਮੈਂ ਉਹਨਾਂ ਸਾਰੇ ਕਾਲਰਸ ਦਾ ਬਹੁਤ ਬਹੁਤ ਧੰਨਵਾਦੀ ਹੈਗਾ ਜਿਨ੍ਹਾਂ ਨੇ ਅੱਜ ਇਸ ਪ੍ਰੋਗਰਾਮ ਵਿੱਚ ਕੰਟਰੀਬਿਊਟ ਕੀਤਾ ਅਤੇ ਉਹਨਾਂ ਦੀ ਸਾਰਿਆਂ ਦੀ ਜਿਹੜੀ ਕੰਟਰੀਬਿਊਸ਼ਨ ਸੀ ਬਹੁਤ ਉਮਦਾ ਸੀ ਅਤੇ ਜਿਹੜੇ ਕਾਲਰਸ ਨੂੰ ਨਹੀਂ ਟਾਈਮ ਮਿਲਿਆ ਮੈਂ ਉਹਨਾਂ ਤੋਂ ਮਾਫੀ ਮੰਗਦਾ ਹੈਗਾ ਅਗਲੇ ਹਫ਼ਤੇ ਤੁਹਾਡੇ ਲਈ ਮੈਂ ਇੱਕ ਹੋਰ ਵਧੀਆ ਜਿਹੜਾ ਹੈਗਾ ਲੇਖ ਅਤੇ ਪ੍ਰੋਗਰਾਮ ਯਾਨੀ ਕਿ ਲੈ ਕੇ ਆਊਂਗਾ ਅਤੇ ਉਦੋਂ ਤੱਕ ਮੈਨੂੰ ਤੁਸੀਂ ਇਜਾਜ਼ਤ ਦਿਓ ਇਸ ਪ੍ਰੋਗਰਾਮ ਵਿੱਚ ਕੀ ਖਾਮੀਆਂ ਹੈਗੀਆਂ ਮੈਨੂੰ ਉਹਨਾਂ ਬਾਰੇ ਵੀ ਜ਼ਰੂਰ ਦੱਸੋ ਅਤੇ ਜਿੱਥੇ ਜਿਹੜੇ ਜਿਹੜੀਆਂ ਚੀਜ਼ਾਂ ਤੁਹਾਨੂੰ ਚੰਗੀ ਲੱਗਦੀਆਂ ਉਹ ਵੀ ਮੈਨੂੰ ਜ਼ਰੂਰ ਦੱਸੋ ਤਾਂ ਕਿ ਮੈਨੂੰ ਹੱਲਾਸ਼ੇਰੀ ਮਿਲੇ ਅਤੇ ਇਹੋ ਜਿਹਾ ਪ੍ਰੋਗਰਾਮ ਤੁਹਾਡੇ ਨਾਲ ਮੈਂ ਜਿਹੜਾ ਹੈਗਾ ਵੱਧ ਤੋਂ ਵੱਧ ਲੈ ਕੇ ਆਵਾਂ ਮੇਨ ਮਕਸਦ ਇਹ ਹੈਗਾ ਜਿਹੜੇ ਸਾਡੇ ਸਮਾਜਿਕ ਮਸਲੇ ਹੈਗੇ ਆ ਉਹਨਾਂ ਨੂੰ ਮੈਂ ਤੁਹਾਡੇ ਸਾਹਮਣੇ ਲੈ ਕੇ ਆਉਣਾ ਤਾਂ ਕਿ ਅਸੀਂ ਉਹਨਾਂ ਦਾ ਕੋਈ ਜਿਹੜਾ ਹੈਗਾ ਹੱਲ ਲੱਭ ਸਕੀਏ ਉਹਨਾਂ ਦਾ ਅਸੀਂ ਕੋਈ ਨਾ ਕੋਈ ਜਿਹੜਾ ਹੈਗਾ ਕਿਸੇ ਨਾ ਕਿਸ ਤਰ੍ਹਾਂ ਉਸ ਮਸਲੇ ਨੂੰ ਹੱਲ ਕਰ ਸਕੀਏ ਇਹੀ ਯਾਨੀ ਕਿ ਮੇਰਾ ਮਕਸਦ ਹੁੰਦਾ ਵੀ ਇਸ ਗੰਦਗੀ ਨੂੰ ਅਸੀਂ ਸਮਾਜ ਵਿੱਚੋਂ ਬਾਹਰ ਕੱਢ ਸਕੀਏ ਅਤੇ ਇੱਕ ਬਹੁਤ ਵਧੀਆ ਅਤੇ ਨਰੋਏ ਸਮਾਜ ਦੀ ਅਸੀਂ ਜੇ ਸਿਰਜਣਾ ਕਰ ਸਕੀਏ ਅਤੇ ਇਹਨਾਂ ਗੱਲਾਂ ਨਾਲ ਹੀ ਮੈਂ ਜਿਹੜਾ ਹੈਗਾ ਤੁਹਾਡੇ ਤੋਂ ਇਜਾਜ਼ਤ ਮੰਗਦਾ ਅਗਲੇ ਹਫ਼ਤੇ ਜਿਹੜਾ ਹੈਗਾ ਫਿਰ ਮੈਂ 7 ਵਜੇ ਤੁਹਾਡੇ ਨਾਲ ਫਿਰ ਇਸ ਸੋਚ ਦੇ ਸਫ਼ਰ ਦੇ ਪ੍ਰੋਗਰਾਮ ਵਿੱਚ ਸ਼ਾਮਿਲ ਹੋਊਂਗਾ ਅਤੇ ਮੇਰੇ ਵੱਲੋਂ ਜਿਹੜੀ ਹੈਗੀ ਤੁਹਾਨੂੰ ਇੱਥੇ ਹੀ ਗੁੱਡ ਬਾਏ ਥੈਂਕ ਯੂ ਵੈਰੀ ਮੱਚ ਹੈਵ ਏ ਗੁੱਡ ਡੇ ਐਂਡ ਬੈਸਟ ਵਿਸ਼ਿਜ਼ ਆਪਣਾ ਖਿਆਲ ਰੱਖੋ